स्वागत है जी एक बार फिर थोड़ा जस पंजाबी दे शो फायर लाइन दे विच। और सब तो पहला बलतेज पन्नो दी सत श्री अकाल प्रवान होवे जी। इस प्रोग्राम दे विच हर हफ्ते असी किसी ना किसी शख्सियत दे नाल गलबात करते हैं, कुछ करंट जिहड़े टॉपिक्स ने उहदे उत्ते की कुछ साडे आले दुआले दे विच जिहड़ा ओ वापर रहा है। इस वेले देखा जाए तो सब तो वड्डा जिहड़ा पंजाब दे विच कोई मुद्दा हो सकता है तो वह है गुरु ग्रंथ साहिब की बेअदबी जिहड़ी होई सी उहदे संबंधी सरकार दे वल्लों बनाया गया साबका जस्टिस रणजीत सिंह होरां दा कमिशन, उहदी आई रिपोर्ट ते उहदे वल्लों सुझाए गए कुछ जिहड़े सरकार नूं नुक्ते सी, उहनां नुक्तियां तो भज्जण की जिहड़ी कोशिश कुछ थावां दे उत्ते कीती जा रही है। एक पक्षों तां चंगी गल है कि इहदियां कुछ चीज़ां जिहड़ियां उह बाहर आईयां ने, असलीयत जिहड़ी उह आउणी शुरू होई है, क्योंकि बहुत सारे लोगों नूं पता सी कि की कुछ जिहड़ा जी वह होया। पर जिन्नी देर तक तुहाडे कोल किसी एक और रिपोर्ट जिहड़ी कि किसी विशेष व्यक्ति ने ना लिखी हुई होवे उन्नी देर तक मूँह जबानी किसी के उत्ते जिहड़ा जी वह दोष लाउणा उहदा कोई मायना नहीं हुंदा। जिवें अजकल सोशल मीडिया के उत्ते किसी के बारे भी कुछ भी जिहड़ा जी वह लिखते हो बिना किसी सबूत तो। जदों जस्टिस रणजीत सिंह कमिशन की जिहड़ी रिपोर्ट आई है तो उहदे विचों कुछ चीज़ां जिहड़ियां सामने आईयां ने, लेटैसट यह है कि अणपछाती पुलिस जिहड़ी आ उह हुण अणपछाती नहीं रही, भाव कि बहबल कलां मामले दे विच चार जिहड़े ऑफिसर ने उहनां दा नाम आया, इहदे विच एक SSP रैंक है, पर अजे वड्डे नाम आउणे जिहड़े उह बाकी ने। यह इशू इस वेले बर्निंग चाहीदा सीगा पंजाब दे विच ते पंजाबियां दे विच खास तौर देते जिते जिते भी भाईचारा बैठा। ये एक बदकिस्मती है बहुत वड्डी कि ये इशू जिहड़ा वो हेठां दब गया और ये जिहड़ा इशू ज़्यादा जिहड़ा इस वेले चल रहा है वो आम आदमी पार्टी दे विचाले पिया रौल कचौला, जिहदे विच सुखपाल सिंह खहरा होरां नूं जदों LOP दे अहुदे तो हटाया गया वो बागी हो गए, कंवर संधूरी उन्हां दे नाल गए, उन्हां दे नाल 6 जिहड़े MLA सी उह होर चले गए, 8 जाणे सीगे जो उन्हां ने बठिंडे दे विच जिहड़ी उह रैली कीती जां जो भी उस तों बाद चल रहा है। इहनूं हौली हौली जिहड़ा जी उह टर्न दे के किस्म दे नाल जिहड़ा सी सुखपाल सिंह खहरा वर्सिस भगवंत मान भी एक किस्म दे नाल हो गया और ऐसी ये जिहड़ा जी सारा कुछ चल रहा सोशल मीडिया दे उत्ते जां जिथे किते भी उहने जिहड़ी असल दे विच जिहड़ी कहानी सामने आउणी चाहीदी सी ये बेअदबी दे बारे दे विच 3 साल उड़ीकदिआं हो गए कि कदों कोई रिपोर्ट जिहड़ी आवे ते पता लगे कि इहदे वास्ते दोषी जिहड़े उह व्यक्ति कौण ने, किहड़े लुकवें चेहरे ने। जदों वह आउण दा सबब बनिया ते सारी कहानी जिहड़ी आ उह होर ही पासे वल नूं तुर पई। जां तां साडा चेता बहुत कमज़ोर है, साडी जिहड़ी सोच है वह बड़ी कमज़ोर हो गई, असी सिर्फ एक दिन जां कुछ घंटियां दे वास्ते सोचते हैं, उस तो अगे जां पिछे की कुछ होया उहदे वास्ते सोचण लई तैयार नहीं। इस वेले इन्हां जिहड़ियां बेअदबी दीआं घटनावां सी उहदे पिछे शामिल लोग जिहड़े बहुत अहम ने उह सब तो वध कच्छां जिहड़ियां उह वजा रहे होणगे। क्या गल वधिया होई है कि लोगों के विच इस चीज़ का कोई चर्चा नहीं गा कम से कम, क्योंकि वह दोबारा अपनियां जड़ां लाउण दे वास्ते कोशिशां पिछले दिनों तो करते रहे ने कि सियासत दे रूप दे विच उन्हां दीआं जड़ां लगण। यह समां सीगा जदों कि घेरे जाने चाहीदे सी, पर उन्हां नूं घेरन दी बजाए दे उत्ते लोग होर ही जड़ा जी वह कुछ घेरन नूं तुर पए। अज दे इस प्रोग्राम दे विच असी जो कुछ ये चल रहा आम आदमी पार्टी दे विचाले उहदे उत्ते गलबात जिहड़ी जी वह करांगे। पिछले हफ्ते जिवें नाजर सिंह मानशाहिया जी आए सन जिहड़े कि उस बागी ग्रुप दे विचों ने जिहड़ा कि वखरा हो गया, उन्हां दे नाल गलबात जिहड़ी जी वह तुसीं सुनी। अज दे इस प्रोग्राम दे विच असी सद्दा दित्ता है पंजाब विधानसभा दे विरोधी धिर दे बनाए गए नेता जिहड़े हरपाल सिंह चीमा जी नूं, जिहड़े कि ਉਹ ਇੱਕ ਜਿਹੜਾ ਸਟੂਡੈਂਟ ਸੰਘਰਸ਼ ਸੀ ਉਹਦੇ ਵਿੱਚੋਂ ਉੱਠੇ ਸਟੂਡੈਂਟ ਤੌਰ ਦੇ ਨੇਤਾ ਦੇ ਤੌਰ ਦੇ ਉੱਤੇ ਫਿਰ MLA ਤੱਕ ਪਹੁੰਚੇ, ਕਿਉਂਕਿ ਬਹੁਤ ਸਾਰੇ ਪੰਜਾਬ ਦੇ ਵਿੱਚ ਪਿਛਲੀਆਂ ਵਿਧਾਨ ਸਭਾ ਚੋਣਾਂ ਦੇ ਦੌਰਾਨ ਉਹ ਨਾਮ ਸਾਹਮਣੇ ਆਏ ਜਿਨ੍ਹਾਂ ਦਾ ਨਾਮ ਉਹਨਾਂ ਦੇ ਏਰੀਏ ਦੇ ਵਿੱਚ ਹਲਕੇ ਦੇ ਵਿੱਚ ਤਾਂ ਜਾਣਦੇ ਸੀ ਲੋਕ, ਪੰਜਾਬ ਲੈਵਲ ਦੇ ਉੱਤੇ ਅਨਨੋਨ ਸਨ ਉਹ। ਉਹ ਇੱਕਦਮ ਜਿਹੜਾ ਜੀ ਉਹ ਚਰਚਾ ਦਾ ਵਿਸ਼ਾ ਬਣ ਗਏ, ਖਾਸ ਤੌਰ ਦੇ ਉੱਤੇ ਹਰਪਾਲ ਸਿੰਘ ਚੀਮਾ ਹੋਰੀ ਚਰਚਾ ਦਾ ਵਿਸ਼ਾ ਬਣ ਗਏ, ਕਿਉਂਕਿ LOP ਦਾ ਅਹੁਦਾ ਬਹੁਤ ਵੱਡਾ ਜਿਹੜਾ ਜੀ ਅਹੁਦਾ ਉਸ ਅਹੁਦੇ ਤੱਕ ਜਿਹੜਾ ਜੀ ਉਹ ਪਹੁੰਚੇ। ਅਸੀਂ ਉਹਨਾਂ ਨੂੰ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸੱਦਾ ਦਿੱਤਾ ਔਰ ਗੱਲਬਾਤ ਜਿਹੜੀ ਹੈ ਜੀ ਇਹ ਸਾਰੇ ਜਿਹੜਾ ਬਰਨਿੰਗ ਟੌਪਿਕ ਹੈ ਉਹਦੇ ਉੱਤੇ ਜਿਹੜੀ ਉਹ ਕਰਨ ਦੀ ਕੋਸ਼ਿਸ਼ ਕਰਾਂਗੇ। ਕੀ ਰੀਜ਼ਨ ਰਿਹਾ ਕਿ ਅਸਲ ਜਿਹੜਾ ਟੌਪਿਕ ਸੀ ਉੱਥੋਂ ਸਾਰਾ ਧਿਆਨ ਜਿਹੜਾ ਜੀ ਉਹ ਕਿਉਂ ਹਟ ਗਿਆ? ਚੀਮਾ ਸਾਹਿਬ ਜੀ ਆਇਆਂ ਨੂੰ ਪ੍ਰੋਗਰਾਮ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਜੀ। ਇਹ ਤੋਂ ਪਹਿਲਾਂ ਕਿ ਆਪਾਂ ਅੱਜ ਦੇ ਜੋ ਕੁਛ ਚੱਲ ਰਿਹਾ ਉਹਦੇ ਉੱਤੇ ਗੱਲਬਾਤ ਜਿਹੜੀ ਉਹ ਕਰੀਏ, ਮੈਂ ਮੇਰਾ ਹਮੇਸ਼ਾ ਸਵਾਲ ਹੁੰਦਾ ਜਿਹੜਾ ਕੋਈ ਵੀ ਗੈਸਟ ਆਉਂਦਾ, ਬਹੁਤ ਸਾਰੇ ਹੋ ਸਕਦਾ ਦਰਸ਼ਕ ਉਹ ਨਾ ਜਾਣਦੇ ਹੋਣ ਕਿ ਹਰਪਾਲ ਸਿੰਘ ਚੀਮਾ ਕੌਣ ਹੈ।
एकदम विरोधी धिर के नेता दे वजो नाम आ गया जब तुसी एमएलए जिहड़ा जी वो चुने गए हालांकि संगरूर डिस्ट्रिक्ट दे विच लोक जिहड़े आ जी वो जानते हैं बार एसोसीएशन दे तुसी प्रेजिडेंट रहे वो कोई छोटी गल नहीं हुंदी बार एसोसीएशन तक जाना एडवोकेट हो खुद तुसी उत्थे प्रैक्टिस करते रहे संगरूर दे विच हरपाल सिंह चीमा होरी एमएलए तक किवें पहुंच गए जी की इह पैर थले बटेरे वाली गल सी जां इहदे पिछे तुहानूं लगदा कि बहुत संघर्ष करना पिया देखो 1996 दे विच जदों मैं पंजाबी यूनिवर्सिटी पटियाला पहुंचिया तां उत्थे जाके मेरा संपर्क जिहड़ा है स्टूडेंट फैडरेशन ऑफ इंडिया दे कारकुन नाल होया SFI नाल ते मैनूं उन्होंने अपना प्रधान चुन लिया यूनिवर्सिटी कैंपस दा मैं लगातार विद्यार्थी मंगां दे उत्ते 3 साल घोल कीते ते 99 जाके मैं जदों वकील बनिया सरूर कचहरियां च पहुंच गया कचहरियां च वकालत शुरू कीती वकालत दे दौरान जिला परिषद की इलैक्शन आई जिथे कि मैं अपने हल्के चो इलैक्शन लड़िया बेशक मैं इलैक्शन हार गया पर मेरे हल्के च बहुत बड़ी मेरी पछाण बन गई क्योंकि मैं सैकंड आ गया आज़ाद लड़िया वैसे मैं किसी पार्टी च नहीं लड़िया उस तो बाद मैं बार एसोसीएशन दे चोणां लड़नी शुरू कीतियां सब तो पहली चोण मैं लड़ी वाइस प्रधान की तो वह वाइस प्रधान की उस तो बाद प्रधान की इलैक्शन जितया मैं जितने तो बाद जिहड़ा हैगा मैनूं मैं आम आदमी पार्टी ज्वाइन की आम आदमी पार्टी ज्वाइन करन तो बाद मैनूं लीगल सैल का प्रधान लाया गया डिस्ट्रिक्ट संगरूर का फिर मैं टिकट दी गई दरबे तो चीमा साहब जिस परिवार के विचों तुसी आउंदे हो ये तकरीबन वो भाईचारा है अज भी जिहड़ा वो अणगौलिया है क्योंकि जे 21वीं सदी दे विच ये गल की जाए चलो हालांकि पंजाब दे विच तां है नहीं गा कि मैला जिहड़ा जी उस सिरां दे उत्ते नहीं ढोना चाहीदा जां उन्हां परिवारां दे विचों तुसी आउंदे हो उत्थे वकालत करनी कोई एडा सौखा काम तां है नहीं गा ये किवें तुसी कीती देखो मेरे फादर साहब साबका फौजी सीगे उन्होंने मैनूं कोई गल कही कि बेटा पढ़ना पढ़ के समाज की सेवा करनी है तो मैं जो रणवीर कॉलेज संगरूर पढ़ता सीगा उत्थे मेरे सीनियर नूं पुछिया करना की चाहिदा मेरे एक सीनियर सीगे वो कहिंदे एल एल वी कर ला नौकरियां नहीं मिल रही तू गलत करेगा और लोगों की सेवा करेगा तो मैं एल एल वी करने इस खिते चलिया गया तो और मैं पंजाबी यूनिवर्सिटी पटियाला तो एल एल वी की तो उस तो बाद मैं वकालत के प्रोफेसन च आ गया चीमा साहब अक्सर वकालत या वकीलों का यह कहा जाता भी कम की करते हो कहिंदे जी वकालत वो कहिंदे वो तो ठीक है कम की करते हो क्योंकि बहुत ज़्यादा वकील हो गए थोड़ी प्रैक्टिस किहो जी चलती सी देखो बहुत वधिया प्रैक्टिस चलती सी मैं लगातार शायद तुहानूं दस देवां मैं ईडी का एग्जाम भी दिते मैं एग्जाम भी दिंदा सी और मेरे काफ़ी जूनियर जिहड़े हैगे ने अज भी पंजाब दे विच जुडिशियल सर्विसिज ने विच ने गए तो प्रोसीक्यूशन सर्विसिज दे विच भी ने गए तो होर बड़े खेतां दे विच ने मतलब काफ़ी मेरे स्टूडेंट इदा दे रहे जिन्हां नूं मैं पढ़ाउंदा भी रहा गा और गाइडेंस अज भी दे रहा गा लगातार मेरी गाइडेंस जारी है समाज के मैं पिंड भी जाके फ्री सर्विस दिता और अपने चैंबर च भी जी मेरी लोग जो गरीब लोग थे उन्होंने फ्री सर्विस मेरी जारी सी अज भी जारी है संगरूर डिस्ट्रिक्ट जे पिंड रहने वाले ने उन्होंने एक बोली जी है ना वो शैली एक खास है सो तुसी शहर जाके नहीं रहन लगे तां करके वो कायम रखी हुई है जां कोई होर कारण नहीं नहीं मैं शहर भी रहा ते पिंड भी रहना क्योंकि मेरा लगातार मेरे पिंड नाल संपर्क भी और पिंडों दे लोकां नाल भी संपर्क है इस करके वो बोली मेरी उदां दी कायम आ शहर दे विच भी रहना ते पिंड विच भी रहना मेरे दोनों जगह ते मेरी रहिश है हरपाल सिंह चीमा होरां ने जां उहनां दे परिवार ने कदी इह सोचा सी कि विरोधी धिर दे नेता दे अहुदे तक पहुंच जाणगे जां इह महज़ इतफाक ही हो गया जी देखो कदे नहीं सोचिया इस गल इह सच आ गल कदे भी नहीं सोचिया क्योंकि पहली वार तां इह सीगा वी सिर्फ लोकां दी सेवा करनी आ MLA बनना बहुत दूर की गल सी सोचा नहीं अजे पर लेकिन आम आदमी पार्टी ने मेरे पता नहीं की देखिया मैनू MLA टिकट दिती और लोगों ने जिहड़ा हल्का सी दड़बा उत्थे दे लोगों ने बहुत प्यार दिता अज भी बहुत प्यार दिंदे नेगे जिताया बहुत वधिया मार्जन नाल जिताया और अज सेवा जारी है भाई लोगों च ये कहा जाता जी कि पार्टी कहती है कि असी देखो जी दलित जिहड़ा भाईचारा असी तो उन्हूं रिकोगनाइज जिहड़ा जी वो किया पर दूजा पक्ष जिहड़ा जी वो ये कहता कि नहीं ये राजनीति जिहड़ी है जी वो धर्म के नाँ के उत्ते जात के नाँ के उत्ते जिहड़ी आ वो राजनीति खेडी जा रही है इदां दा कुछ नहीं हैगा जिहड़ा विरोधी धड़ा वो भी कहता कि जे एडी गल सीगी तो फिर उत्ते दिल्ली जिहड़े जी वो ला दिओ इहदे पिछे कहानी की है असल दे विच ये पत्ता है जां इहदे सिर्फ सुखपाल सिंह खहरा होरां नूं पासे करन दे वास्ते तुहानूं लिआंदा गया देखो पन्नू जी बड़ी स्पष्ट गल आ पंजाब दे विच 34% जिहड़ी वसूआं उह दलित वसूआं जिहड़ी कि अणगौली की गई है आज़ादी तो बाद आज़ादी तो पहलां बहुत ज़्यादा सी हुण उदू बाद भी आ और नॉर्थ इंडिया 'च खास तौर पर BJP का जिहड़ा हमला गा RSS का हमला वह दलतों उत्ते बहुत वड्डी पद्धर ते हो रहा चाहे दिल्ली च ला लो चाहे UP च ला लो चाहे हरियाणा च ला लो चाहे हिमाचल च ला लो चाहे राजस्थान च ला लो मतलब BJP दलतों को थले ला रही है दलतों को थले उन्होंने जो हक ने हक हकूक ने उन्होंने तो बांझे कर रही है आम आदमी पार्टी ने सोचा कि कैदा लीडरशिप पैदा की जाए जिद ने दलित भाईचारा अपने आप को सुरक्षित महसूस करे इस करके मैंने इतने लिया गया जी मतलब किसी पार्टी का आगू ला देना ईवन क्योंकि राष्ट्रपति दे अहुदे तक भी यह भाईचारा जिहड़ा जी वो पहुंचया जी की इदा नेता जिहड़ा जी वो ला देना वो समस्यावां का हल हो जाता इस भाईचारे की
ਸਮੱਸਿਆ ਦਾ ਹੱਲ ਨਹੀਂ ਹੁੰਦਾ ਹੈਗਾ ਕਦੇ ਵੀ, ਪਰ ਲੇਕਿਨ ਕਿਤੇ ਨਾ ਕਿਤੇ ਕੰਫੀਡੈਂਸ ਦਾ ਲੈਵਲ ਜਿਹੜਾ ਹੈਗਾ ਉਸ ਭਾਈਚਾਰੇ 'ਚ ਉੱਤੇ ਉੱਠਦਾ ਗਾ, ਔਰ ਲੋਕ ਪੜ੍ਹਾਈ ਦੇ ਵਿੱਚ ਅੱਗੇ ਆਉਣਗੇ ਮੈਨੂੰ ਦੇਖ ਕੇ ਵੀ ਹਾਂ ਮੈਂ ਕਿੱਥੋਂ ਉੱਠਿਆ ਸੀ, ਕਿਤੇ ਪੜ੍ਹਿਆਗਾ, ਔਰ ਲੋਕਾਂ ਦੇ ਵਿੱਚ ਕੰਫੀਡੈਂਸ ਆਊਗਾ, ਕਿਤੇ ਨਾ ਕਿਤੇ ਜਿਹੜੀ ਅਫਸਰਸ਼ਾਹੀ ਆ ਜਾਂ ਦੂਜੀਆਂ ਪਾਰਟੀਆਂ ਨੇਗੀਆਂ ਉਹ ਸੋਚਣਗੀਆਂ, ਔਰ ਜਿਸ ਤਰ੍ਹਾਂ ਪੰਜਾਬ 'ਚ ਹੋਇਆ ਗਾ, ਕਾਂਗਰਸ ਪਾਰਟੀ ਨਾਲ ਦੀ ਨਾਲ ਜਿਹੜਾ ਰਿਜ਼ਰਵੇਸ਼ਨ ਦਾ ਬਿੱਲ ਸੀ ਉਹ ਲਾਗੂ ਕੀਤਾ, ਔਰ ਦਿੱਲੀ ਦੇ ਵਿੱਚ ਵੀ ਹੋਇਆ ਗਾ ਮੋਦੀ ਸਾਹਿਬ ਨੇ ਵੀ ਬਿੱਲ ਲਾਗੂ ਕੀਤਾ ਗਾ, ਤਾਂ ਕਿਤੇ ਨਾ ਕਿਤੇ ਦਾ ਅਸਰ ਪੰਜਾਬ ਔਰ ਹਿੰਦੁਸਤਾਨ 'ਚ ਦੇਖਣ ਨੂੰ ਮਿਲਿਆ ਗਾ। ਰੀਜ਼ਨ ਕੀ ਆ ਜਿਹੜੇ, ਜੇ ਆਪਾਂ ਪਹਿਲਾਂ ਦਲਿਤ ਭਾਈਚਾਰੇ ਦੀ ਥੋੜ੍ਹੀ ਜਿਹੜੀ ਜੀ ਉਹ ਗੱਲ ਕਰੀਏ, ਇਹਨਾਂ ਦੇ ਪਛੜੇ ਰਹਿਣ ਦਾ, ਕੰਟੀਨਿਊਸ ਪਛੜੇ ਰਹਿਣ ਦੇ ਵਾਸਤੇ ਜ਼ਿੰਮੇਵਾਰ ਕੌਣ ਹੈ? ਦੇਖੋ ਇਹ ਜਿਹੜੀ ਮਨੂ ਵਿਵਸਥਾ ਸੀਗੀ, ਮਨੂ ਸਿਮਰਤੀ ਸੀਗੀ, ਉਹ 'ਚ ਲਿਖਿਆ ਗਿਆ ਗਿਆ ਵੀ ਸ਼ੂਦਰਾਂ ਨੂੰ ਕਿਵੇਂ ਅਲੱਗ ਰੱਖਣਾ ਗਾ, ਔਰ ਜਿਹੜੀ ਸਮਾਜਿਕ ਵਿਵਸਥਾ ਦੀ ਹਿੰਦੁਸਤਾਨ ਦੀ ਉਹ ਇਸ ਤਰ੍ਹਾਂ ਦੀ ਬਣੀ ਹੋਈ ਆ, ਜਿਹੜਾ ਸ਼ੂਦਰ ਸਮਾਜ ਆ, ਦਲਿਤ ਸਮਾਜ ਆ, ਉਹਨੂੰ ਬਹੁਤ ਪਿੱਛੇ ਰੱਖਿਆ ਗਿਆ ਗਾ, ਉਹਦੇ ਕੋਲ ਕੋਈ ਇਕਨੋਮਿਕ ਸਾਧਨ ਨਹੀਂ ਹੈਗੇ, ਇਕਨੋਮੀ ਦੇ ਵਿੱਚ ਬਹੁਤ ਪਿੱਛੇ ਆ ਹਿੰਦੁਸਤਾਨ ਦੇ ਵਿੱਚ, ਇਸੇ ਕਰਕੇ ਜਿਹੜੀ ਸਮਾਜਿਕ ਵਿਵਸਥਾ ਉੱਤੇ ਬਹੁਤ ਪਿੱਛੇ ਆ। ਅੱਜ ਤੱਕ ਜਿਹੜੇ ਲੋਕਾਂ ਨੂੰ ਦੇਖਿਆ ਵੀ ਜਨ ਚੜ੍ਹਨ ਦੇ ਲਈ ਘੋੜੇ ਦਾ ਇਸਤੇਮਾਲ ਨਹੀਂ ਜਾਂ ਘੋੜੀਆਂ ਦਾ ਇਸਤੇਮਾਲ ਨਹੀਂ ਕਰਨ ਦਿੱਤਾ ਜਾਂਦਾ ਹੈਗਾ, ਪੰਜਾਬ 'ਚ ਇੱਦਾਂ ਦਾ ਕੁਛ ਨਹੀਂ, ਪੰਜਾਬ 'ਚ ਨਹੀਂ ਪਰ ਲੇਕਿਨ ਨੌਰਥ ਇੰਡੀਆ ਦੇ ਵਿੱਚ ਬਹੁਤ ਜ਼ਿਆਦਾ ਗਾ, ਬਹੁਤ ਜ਼ਿਆਦਾ ਗਾ ਨੌਰਥ ਇੰਡੀਆ 'ਚ ਦੇਖਿਆ, ਯੂਪੀ, ਹਰਿਆਣਾ, ਹਰਿਆਣਾ ਦੇ ਵਿੱਚ ਕਿੱਦਾਂ ਕਤਲ ਹੁੰਦੇ ਨੇ, ਕਿੱਦਾਂ ਮਰਡਰ ਹੁੰਦੇ ਨੇਗੇ, ਜਾਤ ਦੇ ਨਾਂ 'ਤੇ ਜਿਹੜਾ ਵਿਆਹ ਦੀ ਗੱਲ ਚੱਲਦੀ ਹੈ ਜਾਂ ਅੰਤਰਜਾਤੀ ਵਿਆਹਾਂ ਦੀ ਗੱਲ ਚੱਲਦੀ ਹੈ, ਉਹਨਾਂ ਸਾਰੇ ਮਰਡਰ ਕਿੱਦਾਂ ਹੁੰਦੇ ਨੇਗੇ ਸਾਰੀ। ਪਰ ਪੰਜਾਬ ਦੇ ਵਿੱਚ ਤਾਂ ਇਹ ਜਿਹੜਾ ਇਹਨੂੰ 9 ਮਾਸ ਦਾ ਰਿਸ਼ਤਾ ਜਿਹੜਾ ਜੀ ਉਹ ਕਹਿੰਦੇ ਆ, ਬਿਲਕੁਲ ਪੰਜਾਬ ਦੇ ਵਿੱਚ ਉਹਨਾਂ ਨਹੀਂ ਹੈਗਾ, ਪਰ ਲੇਕਿਨ ਕਿਤੇ ਨਾ ਕਿਤੇ ਜਾ ਕੇ ਆਮ ਆਦਮੀ ਪਾਰਟੀ ਦੇ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਪੂਰੀ ਇੰਡੀਆ ਦੇ ਵਿੱਚ ਵੀ ਅਸੀਂ ਦਲਿਤ ਭਾਈਚਾਰੇ ਨੂੰ ਉੱਪਰ ਚੁੱਕਾਂਗੇ। ਹਰਪਾਲ ਸਿੰਘ ਚੀਮਾ ਜੀ ਸਾਡੇ ਨਾਲ ਫਾਇਰ ਲਾਈਨ ਦੇ ਵਿੱਚ ਮੌਜੂਦ ਨੇ, ਅਸੀਂ ਪੰਜਾਬ ਦੇ ਜਿੰਨੇ ਵੀ ਇਸ ਵੇਲੇ ਬਰਨਿੰਗ ਟੌਪਿਕਸ ਨੇ ਔਰ ਖਾਸ ਤੌਰ ਦੇ ਉੱਤੇ ਜੋ ਕੁਛ ਇਹ ਜਿਹੜਾ ਜੀ ਸਾਰਾ ਚੱਲਿਆ ਆਮ ਆਦਮੀ ਪਾਰਟੀ ਦੇ ਵਿੱਚ, ਇਹਦਾ ਨੁਕਸਾਨ ਜਿਹੜਾ ਜੀ ਉਹ ਕਿਹਨੂੰ ਹੈ? ਮੈਨੂੰ ਕੋਈ ਪੁੱਛ ਰਿਹਾ ਸੀ ਕਿ ਇਹਦੇ ਵਿੱਚੋਂ ਕੌਣ ਜਿੱਤੂਗਾ, ਮੈਂ ਕਿਹਾ ਜੀ ਹੋ ਸਕਦਾ ਹਾਈਕਮਾਂਡ ਜਿੱਤ ਜੇ, ਹੋ ਸਕਦਾ ਸੁਖਪਾਲ ਸਿੰਘ ਖਹਿਰਾ ਹੋਰਾਂ ਦਾ ਧੜਾ ਜਿਹੜਾ ਜੀ ਉਹ ਜਿੱਤ ਜਾਵੇ, ਪਰ ਜੇ ਕੋਈ ਹਾਰੂਗਾ ਤਾਂ ਉਹ ਪੰਜਾਬ ਹੋਊਗਾ। ਇੱਕ ਛੋਟੀ ਜਿਹੀ ਬ੍ਰੇਕ, ਉਸ ਤੋਂ ਬਾਅਦ ਵਾਪਸ ਪਰਤਦੇ ਹਾਂ। ਸਵਾਗਤ ਹੈ ਜੀ ਇੱਕ ਵਾਰੀ ਫਿਰ ਤੁਹਾਡਾ। ਬ੍ਰੇਕ ਤੋਂ ਬਾਅਦ ਹਰਪਾਲ ਸਿੰਘ ਚੀਮਾ ਜੀ ਜਿਹੜੇ ਕਿ ਵਿਰੋਧੀ ਧਿਰ ਦੇ ਨੇਤਾ ਬਣੇ ਨੇ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ, ਔਰ ਇੱਕ ਗੱਲ ਜਿਹੜੀ ਇਸ ਵੇਲੇ ਬੜੇ ਵੱਡੇ ਸਵਾਲ ਦੇ ਰੂਪ ਦੇ ਵਿੱਚ ਜਿਹੜੀ ਆ ਰਹੀ ਹੈ ਕਿ ਕੀ ਹਰਪਾਲ ਸਿੰਘ ਚੀਮਾ ਹੋਰੀ ਕੈਪੇਬਲ ਨੇ ਕਿ ਉਹ ਪੰਜਾਬ ਦੇ ਜਿਹੜੇ ਇਸ਼ੂਜ਼ ਨੇ ਉਹਨਾਂ ਦੇ ਉੱਤੇ ਗੱਲ ਕਰ ਸਕਣ, ਡਿਬੇਟ ਕਰ ਸਕਣ, ਔਰ ਉਹਨਾਂ ਨੂੰ ਜਿਹੜਾ ਉਭਾਰ ਸਕਣ? ਖਾਸ ਤੌਰ ਦੇ ਉੱਤੇ ਇੱਕ ਗੱਲ ਜਿਹੜੀ ਜੀ ਉਹ ਕਹੀ ਜਾ ਰਹੀ ਹੈ ਕਿ ਸੁਖਪਾਲ ਸਿੰਘ ਖਹਿਰਾ ਹੋਰੀ ਕੋਈ ਡਾਊਟ ਨਹੀਂ ਹੈ, ਉਹ ਵਧੀਆ ਬੁਲਾਰੇ ਨੇ ਜੀ, ਔਰ ਪੰਜਾਬ ਦੇ ਜਿਹੜੇ ਇਸ਼ੂਜ਼ ਨੇ ਉਹਨਾਂ ਦੇ ਉੱਤੇ ਉਹ ਚੰਗਾ ਬੋਲਦੇ ਵੀ ਨੇ, ਇਹਦੇ 'ਚ ਕੋਈ ਸ਼ੱਕ ਸ਼ੁਬੇ ਵਾਲੀ ਜਿਹੜੀ ਉਹ ਗੱਲ ਨਹੀਂ। ਜਦੋਂ ਕੋਈ ਇੱਕ ਲਾਈਨ ਹੋਵੇ ਉਹਨੂੰ ਕੱਟਣ ਤੋਂ ਬਿਨਾਂ, ਸਿਆਣੇ ਕਹਿੰਦੇ ਆ ਕਿ ਉਹਦੇ ਸਾਹਮਣੇ ਵੱਡੀ ਲਾਈਨ ਵਾਹੁਣੀ ਜਿਹੜੀ ਉਹ ਔਖੀ ਹੁੰਦੀ ਹੈ ਕਈ ਵਾਰੀ। ਚੀਮਾ ਸਾਹਿਬ ਇਹ ਗੱਲ ਮੰਨਦੇ ਹੋ ਵੈਸੇ ਤੁਸੀਂ ਕਿ ਸੁਖਪਾਲ ਸਿੰਘ ਖਹਿਰਾ ਹੋਰਾਂ ਨੇ ਜਿਸ ਤਰੀਕੇ ਦੇ ਨਾਲ ਉਠਾਏ ਨੇ ਜਿਹੜੇ ਇਸ਼ੂਜ਼, ਔਰ ਇਹ ਕਿਹਾ ਜਾਂਦਾ ਕਿ ਹਰਪਾਲ ਸਿੰਘ ਚੀਮਾ ਹੋਰੀ ਸ਼ਾਇਦ ਅਨਨੋਨ ਨੇ, ਬਹੁਤ ਸਾਰੇ ਘੱਟ ਲੋਕ ਜਾਣਦੇ ਹੋਣਗੇ ਕਿ ਤੁਸੀਂ ਐਡਵੋਕੇਟ ਹੋ, ਹਾਈਲੀ ਐਜੂਕੇਟਡ ਵਿਅਕਤੀ ਹੋ, ਔਰ ਬਾਰ ਐਸੋਸੀਏਸ਼ਨ ਦਾ ਪ੍ਰੈਜ਼ੀਡੈਂਟ ਜਿਹੜੇ ਜੀ ਉਹ ਤੁਸੀਂ ਰਹੇ ਹੋ, MLA ਹੋ, ਤੁਹਾਨੂੰ ਲੱਗਦਾ ਕਿ ਤੁਸੀਂ ਕੈਪੇਬਲ ਹੋ? ਜੇ ਮੈਂ ਸਿੱਧਾ ਪੁੱਛਾਂ। ਦੇਖੋ ਜੀ, ਤੁਸੀਂ ਮੇਰੀ ਜਿਹੜੀ ਪਰਫੋਰਮੈਂਸ ਆ ਵਿਧਾਨ ਸਭਾ ਦੇ ਅੰਦਰ ਦੇਖਣਾ ਕਿਸ ਤਰ੍ਹਾਂ ਦੀ ਹੈ, ਕਿਉਂਕਿ ਪੰਜਾਬ ਦੇ ਵਿੱਚ ਜਿੰਨੇ ਮੁੱਦੇ ਨੇ, ਚਾਹੇ ਡਰੱਗ ਦਾ ਇਸ਼ੂ ਲੈ ਲਓ, ਚਾਹੇ ਕਿਸਾਨੀ ਦਾ ਇਸ਼ੂ ਲੈ ਲਓ, ਚਾਹੇ ਨੌਜਵਾਨੀ ਦਾ ਇਸ਼ੂ ਲੈ ਲਓ, ਚਾਹੇ ਵਪਾਰੀਆਂ ਦਾ ਇਸ਼ੂ ਲੈ ਲਓ, ਚਾਹੇ ਮੁਲਾਜ਼ਮਾਂ ਦਾ ਇਸ਼ੂ ਲੈ ਲਓ, ਮੈਂ ਸਮਝਦਾ ਸਭ ਤੋਂ ਪਹਿਲਾਂ ਵਪਾਰੀਆਂ ਦਾ ਇਸ਼ੂ ਲੈ ਲਈਏ, ਸੋਰੀ ਮੁਲਾਜ਼ਮਾਂ ਦਾ ਇਸ਼ੂ ਲੈ ਲਈਏ ਵਪਾਰੀਆਂ ਤੋਂ ਪਹਿਲਾਂ। ਉਹਦਾ ਕਾਰਨ ਕੀ ਆ? ਪੰਜਾਬ ਦੇ ਵਿੱਚ ਸਭ ਤੋਂ ਮੰਦਾ ਹਾਲ ਜਿਹੜਾ ਐਜੂਕੇਸ਼ਨ ਦਾ, ਇਸ ਟਾਈਮ ਪੜ੍ਹਾਈ ਲਿਖਾਈ ਦਾ ਜਿਹੜਾ ਹਾਲ ਆ ਬਹੁਤ ਮੰਦਾ ਹੈਗਾ, ਸਰਕਾਰੀ ਸਕੂਲ ਬੰਦ ਹੋਣ ਕਿਨਾਰੇ ਨੇ ਕਿ ਤੁਸੀਂ ਜਿਵੇਂ ਸਾਹਿਬ ਕਹਿ ਰਹੇ ਸੀਗੇ, ਮੈਂ ਸੋਰੀ ਤੁਹਾਡੀ ਗੱਲ ਵਿੱਚੋਂ ਟੋਕ ਰਿਹਾ, ਤੁਸੀਂ ਇਹ ਕਹਿ ਰਹੇ ਸੀ ਕਿ ਮੈਨੂੰ ਦੇਖ ਕੇ ਇਹ ਜਿਹੜਾ ਦਲਿਤ ਭਾਈਚਾਰਾ ਉਹਦੇ ਬੱਚੇ ਜਿਹੜੇ ਹੋਰ ਪੜ੍ਹਨਗੇ, ਕਿੱਥੇ ਪੜ੍ਹਨਗੇ ਚੀਮਾ ਸਾਹਿਬ? ਪ੍ਰਾਈਵੇਟ ਸਕੂਲਾਂ 'ਚ ਤਾਂ ਉਹ ਅਫੋਰਡ ਨਹੀਂ ਕਰਦੇ। ਪਨੂ ਸਾਹਿਬ, ਮੈਂ ਇਹੀ ਗੱਲ ਤੁਹਾਨੂੰ ਕਹਿਣ ਲੱਗਿਆ ਹੈਗਾ ਵੀ ਜਿਹੜੇ ਸਰਕਾਰੀ ਸਕੂਲ ਨੇ ਉਹ ਬੜੀ ਉਹਨਾਂ ਦੀ ਜਿਹੜਾ ਐਜੂਕੇਸ਼ਨ ਸਿਸਟਮ ਆ ਪੰਜਾਬ ਦਾ ਤਹਿਸ ਨਹਿਸ ਹੋਇਆ ਪਿਆ ਹੈਗਾ, ਕਿਸ ਤਰ੍ਹਾਂ ਬਦਲੀਆਂ, ਕਿਸ ਤਰ੍ਹਾਂ ਅਪੁਆਇੰਟਮੈਂਟ, ਉਹਨਾਂ ਦਾ ਇੱਕ ਸਿਸਟਮ ਹੀ ਨਹੀਂ ਹੈਗਾ ਪੰਜਾਬ ਦੇ ਵਿੱਚ। ਲਗਾਤਾਰ ਟੀਚਰ ਨੇ ਜਿਹੜੇ ਟੈਟ ਪਾਸ ਨੌਜਵਾਨ ਨੇ, ਮੁੰਡੇ ਕੁੜੀਆਂ ਨੇ ਲਗਾਤਾਰ ਸੰਘਰਸ਼ ਕਰ ਰਹੇ ਨੇ, ਸੜਕਾਂ 'ਤੇ ਆ ਰਹੇ ਨੇ, ਉਹਨੂੰ ਡੰਡੇ ਖਾਣੇ ਪੈ ਰਹੇ ਨੇ, ਚਾਹੇ ਪਟਿਆਲੇ ਦੇ ਵਿੱਚ ਸੰਘਰਸ਼ ਹੋਇਆ, ਚਾਹੇ ਚੰਡੀਗੜ੍ਹ 'ਚ ਹੋਇਆ, ਇਹ ਬਹੁਤ ਹੀ ਪੰਜਾਬ ਦੇ ਲਈ ਮੰਦਭਾਗੀ ਗੱਲ ਆ। ਕਿਉਂਕਿ ਜੇ ਪੰਜਾਬ ਦਾ ਬੱਚਾ ਪੜ੍ਹੂਗਾ ਹੀ ਨਹੀਂ, ਜੇ ਪੰਜਾਬ ਟੈਲੈਂਟ ਕਿੱਥੋਂ ਪੈਦਾ ਹੋਊਗਾ, ਜੇ ਟੀਚਰ ਇੱਕ ਬੱਚੇ ਨੂੰ ਚੰਗੀ ਤਰ੍ਹਾਂ ਪੜ੍ਹਾ ਹੀ ਨਹੀਂ ਸਕਦਾ ਤਾਂ ਉਹ ਕਿਸ ਤਰ੍ਹਾਂ ਅੱਗੇ ਜਾ ਕੇ ਵਧੂਗਾ? ਤੁਸੀਂ ਦੇਖੋਗੇ ਪੰਜਾਬ ਦੇ ਜਿੰਨੀਆਂ ਮੈਂ ਦੇਖ ਰਿਹਾ ਦੇ ਪਿੱਛੇ, ਚਾਹੇ ਰੇਲਵੇ ਹੋਵੇ, ਚਾਹੇ ਬੈਂਕਿੰਗ ਸੈਕਟਰ ਹੋਵੇ, ਜਿੰਨੇ ਵੀ ਸੈਕਟਰ ਨੇਗੇ ਐਜੂਕੇਸ਼ਨ, ਮਤਲਬ ਕਿ ਆਪਣੇ ਐਜੂਕੇਸ਼ਨ ਜੋਬਸ 'ਤੇ, ਸਾਰੀਆਂ ਦੇ ਵਿੱਚ ਪੰਜਾਬ ਦੀ ਬਹੁਤ ਹੀ ਰੇਸ਼ੋ ਘੱਟ ਆ।
ਵਿਅਸਤ ਨੇ ਪੜ੍ਹਾਈ ਦਾ ਕੰਮ ਹੀ ਨਹੀਂ ਹੋ ਰਿਹਾ ਔਰ ਸਕੂਲ ਲਗਾਤਾਰ ਬੰਦ ਹੋਣ ਜਾ ਰਹੇ ਨੇ ਪੰਜਾਬ ਦੇ ਲਗਾਤਾਰ 800 ਸਕੂਲ ਬੰਦ ਕਰਨ ਦੀ ਪੰਜਾਬ ਸਰਕਾਰ ਨੇ ਗੱਲ ਕੀਤੀ ਹੈ ਪਿੱਛੇ ਜੇ ਉਹਦਾ ਆਮ ਆਦਮੀ ਪਾਰਟੀ ਦੇ ਵਿਰੋਧ ਵੀ ਕੀਤਾ ਸੀ ਅਸੀਂ ਕਹਿੰਦੇ ਹਾਂ ਜਿਸ ਤਰ੍ਹਾਂ ਦਿੱਲੀ ਦੇ ਵਿੱਚ ਕੰਮ ਹੋ ਰਿਹਾ ਦਿੱਲੀ ਦੇ ਵਿੱਚ ਕਿੱਦਾਂ ਸਕੂਲ ਬਣ ਰਹੇ ਨੇ ਕਿਸ ਤਰ੍ਹਾਂ ਪੜ੍ਹਾਈ ਦਾ ਸਟੈਂਡਰਡ ਉੱਚਾ ਹੋ ਰਿਹਾ ਉਸੇ ਤਰ੍ਹਾਂ ਪੰਜਾਬ ਵਿੱਚ ਹੋਵੇ ਪੰਜਾਬ ਦਾ ਬਹੁਤ ਬੁਰਾ ਹਾਲ ਆ ਟੀਚਰਾਂ ਨੂੰ ਡੰਡੇ ਖਾਣੇ ਪੈ ਰਹੇ ਨੇ ਜਿਹੜੇ ਟੀਚਰ ਨੇ ਇੱਕ ਨੇਸ਼ਨ ਬਿਲਡ ਕਰਨਾ ਜਿਹੜੇ ਟੀਚਰ ਨੇ ਇੱਕ ਆਪਣੇ ਸਮਾਜ ਨੂੰ ਉੱਪਰ ਚੱਕਣਾ ਔਰ ਵਧੀਆ ਜਿਹੜਾ ਹੈਗਾ ਇੱਕ ਸਟੂਡੈਂਟ ਪੈਦਾ ਕਰਕੇ ਉਹਨੂੰ ਪੰਜਾਬ ਆਪਣੇ ਲੋਕਾਂ ਨੂੰ ਦੇਣਾ ਗਾ ਉਹ ਪੰਜਾਬ 'ਚ ਕਿਤੇ ਨਾ ਕਿਤੇ ਬਹੁਤ ਬੁਰੀ ਤਰ੍ਹਾਂ ਮਿਸ ਹੋ ਰਿਹਾ ਚੀਮਾ ਸਾਹਿਬ ਤੁਹਾਨੂੰ ਨਹੀਂ ਲੱਗਦਾ ਕਿ ਇਹ ਜਿਹੜਾ ਵਿਰੋਧੀ ਧਿਰ ਦੇ ਵਿਚਾਲੇ ਖਲਾਰਾ ਪੈ ਗਿਆ ਉਹਨੇ ਇਹ ਜਿਹੜੇ ਇਸ਼ੂਜ਼ ਜਿਹਦੇ ਉੱਤੇ ਵਿਰੋਧੀ ਧਿਰ ਦਾ ਸਰਕਾਰ ਨਾਲੋਂ ਵੀ ਵੱਡਾ ਰੋਲ ਹੁੰਦਾ ਕਿ ਉਹਨੇ ਸਰਕਾਰ ਨੂੰ ਗੋਡਿਆਂ ਪਰਨੇ ਰੱਖਣਾ ਹੁੰਦਾ ਕਿ ਉਹ ਕੰਮ ਕਰੇ ਕਰਕੇ ਦਿਖਾਵੇ ਪਰਫਾਰਮੈਂਸ ਜਿਹੜੀ ਹੈ ਜੀ ਦਿਖਾਵੇ ਪਰਫਾਰਮੈਂਸ ਚੈੱਕ ਜਿਹੜੀ ਹੈ ਜੀ ਉਹ ਵਿਰੋਧੀ ਧਿਰ ਨੇ ਕਰਨੀ ਹੁੰਦੀ ਹੈ ਤੁਹਾਨੂੰ ਨਹੀਂ ਲੱਗਦਾ ਹੈ ਕਿ ਇਹ ਜਿਹੜੇ ਇਸ਼ੂਜ਼ ਨੇ ਇਹ ਰੁੜ ਗਏ ਉਹਦੇ ਵਿੱਚ ਸਾਰੇ ਇਸ਼ੂ ਬਿਲਕੁਲ ਨਹੀਂ ਰੁੜਨਗੇ ਆਮ ਆਦਮੀ ਪਾਰਟੀ ਇਸ਼ੂਆਂ ਦੇ ਬਿਲਕੁਲ ਇਕੱਠੀ ਆ ਅੱਜ ਵੀ ਇਕੱਠੀ ਆ ਖਹਿਰਾ ਸਾਹਿਬ ਸਾਡੇ ਨਾਲ ਲੈਂਗੇ ਕਿਉਂਕਿ ਖਹਿਰਾ ਸਾਹਿਬ ਵੀ ਇਸ਼ੂ ਬੇਸਡ ਰਾਜਨੀਤੀ ਕਰਦੇ ਸੀਗੇ ਇਸ਼ੂ ਬੇਸ ਕਰਦੇ ਸੀਗੇ ਕਿਉਂਕਿ ਉਹ ਆਮ ਆਦਮੀ ਪਾਰਟੀ ਦੀ ਰਾਜਨੀਤੀ ਹੈਗੀ ਆਮ ਆਦਮੀ ਪਾਰਟੀ ਰਾਜਨੀਤੀ ਆ ਵੀ ਲੋਕਾਂ ਨੂੰ ਸਿੱਖਿਆ ਦਾ ਦੇਣੀ ਲੋਕਾਂ ਨੂੰ ਸਿਹਤ ਸਹੂਲਤਾਂ ਦੇਣੀਆਂ ਉਹ ਅੱਜ ਵੀ ਮੁੱਦੇ ਕਾਇਮ ਨੇ ਅਸੀਂ ਅੱਜ ਵੀ ਉਠਾਵਾਂਗੇ ਕੱਲ੍ਹ ਨੂੰ ਵੀ ਉਠਾਵਾਂਗੇ ਲਗਾਤਾਰ ਉਠਾਉਂਦੇ ਰਹਾਂਗੇ ਪੰਜਾਬ ਸਰਕਾਰ ਨੂੰ ਕੰਪੈਲ ਕਰਾਂਗੇ ਮਜ਼ਬੂਰ ਕਰਾਂਗੇ ਕਿ ਪੰਜਾਬ ਦਾ ਜਿਹੜਾ ਐਜੂਕੇਸ਼ਨ ਸਿਸਟਮ ਆ ਉਹ ਸੁਧਾਰਿਆ ਜਾਵੇ ਹੈਲਥ ਸਿਸਟਮ ਸੁਧਾਰਿਆ ਜਾਵੇ ਕਿਉਂਕਿ ਬਹੁਤ ਵੱਡੀ ਇਸ ਟਾਈਮ ਲੋੜ ਆ ਚੀਮਾ ਸਾਹਿਬ ਜੇ ਉਹ ਇਸ਼ੂ ਉਠਾ ਰਹੇ ਸੀਗੇ ਮੁੱਦੇ ਉਠਾ ਰਹੇ ਸੀ ਠੀਕ ਤਰੀਕੇ ਨਾਲ ਉਠਾ ਰਹੇ ਸੀਗੇ ਫਿਰ ਬਦਲਣ ਦੀ ਕੀ ਲੋੜ ਪੈ ਗਈ ਇਹ ਯਕਾ ਯਕ ਠਾ ਕਰਦਾ ਜਿਹੜਾ ਜੀ ਉਹ ਮਾਰਿਆ ਕੀ ਲੋੜ ਪੈ ਗਈ ਦੇਖੋ ਪਾਰਟੀ ਦੇ ਬਹੁਤ ਸਾਰੇ MLA ਸਾਹਿਬਾਨ ਪਾਰਟੀ ਦੀ ਲੀਡਰਸ਼ਿਪ ਸਮੁੱਚੀ ਸਮਝਦੀ ਸੀਗੀ ਵੀ ਇੱਕ ਦਲਿਤ ਵਿਅਕਤੀ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ ਤਾਂ ਕਿ ਜਿਹੜੀ ਉਹ ਵਸੋਂ ਆ ਬਹੁਤ ਸਾਰੀ ਪੰਜਾਬ ਦੀ ਔਰ ਹਿੰਦੁਸਤਾਨ ਦੇ ਵੱਖ ਵੱਖ ਏਰੀਆ 'ਚ ਰਹਿਣ ਉਹ ਮਹਿਸੂਸ ਕਰ ਸਕੇ ਵੀ ਉਹਨਾਂ ਦੇ ਭਾਈਚਾਰੇ ਨੂੰ ਵੀ ਮਾਣ ਮਿਲਿਆ ਗਾ ਇਸ ਗੱਲ ਕਰਕੇ ਮੈਂ ਸਮਝਦਾ ਮੈਂ ਜਦੋਂ ਖਹਿਰਾ ਸਾਹਿਬ ਬਣਾਏ ਸੀਗੇ ਉਦੋਂ ਹੀ ਬਣਾ ਦਿੰਦੇ ਉਹ ਵਿੱਚ ਵਿਚਾਲੇ ਲਾਉਣ ਦੀ ਕੀ ਲੋੜ ਸੀ ਉਹ ਉਹਨਾਂ ਨੂੰ ਆਸ ਹੀ ਨਾ ਰਹਿੰਦੀ ਦੇਖੋ ਫੂਲਕਾ ਸਾਹਿਬ ਜੀ ਨੇ ਰਿਜ਼ਾਈਨ ਇਸ ਕਰਕੇ ਦਿੱਤਾ ਸੀਗਾ ਵੀ 1984 ਦੇ ਰਿਵਾਇਰਡ ਸੀਗੇ ਉਹਨਾਂ ਨੂੰ ਆਫਿਸ ਇਨ ਪ੍ਰੋਫਿਟ ਦਾ ਉਹਦਾ ਮਿਲ ਗਿਆ ਸੀ ਉਸ ਸਮੇਂ ਉਹ ਨਹੀਂ ਲੜ ਸਕਦੇ ਸੀ ਉਹਨਾਂ ਨੇ ਰਿਜ਼ਾਈਨ ਦਿੱਤਾ ਗਿਆ ਪਰ ਲੇਕਿਨ ਫੂਲਕਾ ਸਾਹਿਬ ਕੰਮ ਠੀਕ ਕਰ ਰਹੇ ਸੀ ਕੋਈ ਪ੍ਰੋਬਲਮ ਨਹੀਂ ਸੀ ਉਸ ਤੋਂ ਬਾਅਦ ਖਹਿਰਾ ਸਾਹਿਬ ਨੂੰ ਬਣਾ ਦਿੱਤਾ ਗਿਆ ਕੋਈ ਉਦੋਂ ਵੀ ਕੋਈ ਪ੍ਰੋਬਲਮ ਨਹੀਂ ਆਈ ਮੈਨੂੰ ਬਣਾਉਣ 'ਚ ਕਿਉਂ ਪ੍ਰੋਬਲਮ ਆਈ ਹੈ ਮੈਨੂੰ ਸਮਝ ਨਹੀਂ ਆ ਰਹੀ ਵੀ ਵਾਰ ਵਾਰ ਇਹ ਗੱਲ ਸਵਾਲ ਕਿਉਂ ਉੱਠਦਾ ਗਿਆ ਵੀ ਮੇਰੇ 'ਤੇ ਹੀ ਕਿੰਤੂ ਪਰੰਤੂ ਕਿਆ ਹੁੰਦਾ ਖਹਿਰਾ ਸਾਹਿਬ ਸਾਡੇ ਸਨਮਾਨਯੋਗ ਲੀਡਰ ਨੇ ਮੈਂ ਉਹਨਾਂ 'ਚ ਕੰਮ ਕੀਤਾ ਗਿਆ ਉਹ ਮੇਰੀ ਅਗਵਾਈ ਕੰਮ ਕਰਨ 'ਚ ਉਹਨਾਂ ਨੂੰ ਕੀ ਦਿੱਕਤ ਆ ਰਹੀ ਹੈ ਕੋਈ ਪਰੇਸ਼ਾਨੀ ਆ ਰਹੀ ਹੈ ਅਤੇ ਉਹ ਉਹਨਾਂ ਨੂੰ ਦੱਸਣਾ ਚਾਹੀਦਾ ਵੀ ਉਹਨੂੰ ਕੀ ਪਰੇਸ਼ਾਨੀ ਆ ਰਹੀ ਆ ਜੇਕਰ ਮੇਰੀ ਅਗਵਾਈ 'ਚ ਕੰਮ ਕਰਦੇ ਨੇ ਕੀ ਉਹਨਾਂ ਦੀ ਕਿਤੇ ਨਾ ਕਿਤੇ ਰਜਵਾੜਾ ਸਾਹੀ ਸੋਚ ਤਾਂ ਨਹੀਂ ਪ੍ਰਗਟ ਕਰਦੀ ਕਿਤੇ ਉਹਨਾਂ ਦੇ ਅੰਦਰ ਕੋਈ ਹੋਰ ਤਾਂ ਨਹੀਂ ਪਣਪ ਰਿਹਾ ਜਿਹੜਾ ਕਿ ਉਹਨਾਂ ਨੂੰ ਲੱਗਦਾ ਤਕਲੀਫ ਦਿੰਦਾ ਹੋਊਗਾ ਚੀਮਾ ਸਾਹਿਬ ਜਿਹੜੇ ਜਿਹੜਾ ਸਵਾਲ ਹੈ ਨਾ ਜੀ ਉਹ ਵੱਡਾ ਰੇਜ਼ ਇਹ ਹੋ ਰਿਹਾ ਕਿ ਇੱਕਦਮ ਜਾਂ ਇੰਨੀ ਚੇਂਜਸ ਕਿਉਂ ਕਿ ਤੁਸੀਂ ਹਰ 6-7 ਮਹੀਨਿਆਂ ਬਾਅਦ ਉਹ LOP ਜਿਹੜਾ ਜੀ ਉਹ ਬਦਲਣਾ ਹੈ 6-7 ਮਹੀਨਿਆਂ ਬਾਅਦ ਨਹੀਂ ਜੀ ਦੇਖੋ ਬੜੀ ਸਪਸ਼ਟ ਆ ਬੰਨੂ ਸਾਹਿਬ ਸਭ ਤੋਂ ਪਹਿਲਾਂ ਫੂਲਕਾ ਜੀ ਨੂੰ ਲਾਇਆ ਗਿਆ ਬੜੀ ਸਹਿਮਤੀ ਦੇ ਨਾਲ ਲਾਇਆ ਗਿਆ ਸਾਰੇ ਵਿਅਕਤੀ ਨੂੰ ਪੁੱਛ ਕੇ ਸਾਰੇ MLA ਸਾਹਿਬਾਨ ਨੂੰ ਪਾਰਟੀ ਨੂੰ ਸਾਰਾ ਕੰਫੀਡੈਂਸ ਅਤੇ ਉਹਨਾਂ ਦੀ ਮਜ਼ਬੂਰੀ ਸੀਗੀ ਕਿਉਂਕਿ 1984 ਨਾਲ ਦਿਲ ਨਾਲ ਜੁੜਿਆ ਹੋਇਆ ਇੱਕ ਇਸ਼ੂ ਹੈਗਾ ਔਰ ਸਾਰੇ ਪੰਜਾਬੀਆਂ ਦੇ ਨਾਲ ਜੁੜਿਆ ਹੋਇਆ ਇਸ਼ੂ ਆ ਉਹ ਕੇਸ ਲੜ ਰਹੇ ਅੱਜ ਵੀ ਲੜ ਰਹੇ ਨੇ ਕਿ ਉਸ ਤੋਂ ਬਾਅਦ ਉਹਨਾਂ ਨੇ ਇਹ ਨਹੀਂ ਹੈਗਾ ਕਿ ਉਹਨੂੰ ਰਿਜ਼ਾਈਨ ਲਿਆ ਗਿਆ ਉਹਨਾਂ ਨੇ ਕਿਹਾ ਮੈਂ ਇਹ ਕੰਮ ਨਹੀਂ ਕਰਨਾ ਚਾਹੁੰਦਾ ਕਿਉਂਕਿ ਆਫਿਸ ਇਨ ਪ੍ਰੋਫਿਟ ਦਾ ਉਹਦੇ ਦਾ ਲਾਭ ਦਾ ਜਿਹੜਾ ਹੈਗਾ ਮੈਂ ਨਹੀਂ ਕਰ ਸਕਦਾ ਅਤੇ ਖਹਿਰਾ ਸਾਹਿਬ ਨੂੰ ਲਾਇਆ ਗਿਆ ਸੀ ਸਾਰਿਆਂ ਨੇ ਕਿਹਾ ਵੀ ਖਹਿਰਾ ਸਾਹਿਬ ਨੂੰ ਲਾ ਦਿਓ ਅਤੇ ਉਸ ਤੋਂ ਬਾਅਦ ਪਾਰਟੀ ਮਹਿਸੂਸ ਕਰਦੀ ਆ ਵੀ ਕਿਤੇ ਨਾ ਕਿਤੇ ਉਸ ਸੈਕਸ਼ਨ ਨੂੰ ਜਿਹੜਾ ਕਿ ਬੜਾ ਲਤਾੜਿਆ ਹੋਇਆ ਬੜਾ ਪਛਾੜਿਆ ਹੋਇਆ ਸਦੀਆਂ ਤੋਂ ਉਹਨੂੰ ਜੇ ਅੱਗੇ ਲਿਆਂਦਾ ਗਿਆ ਤਾਂ ਮੈਨੂੰ ਲੱਗਦਾ ਵੀ ਇਹਦੇ ਵਿੱਚ ਗਲਤ ਕੀ ਹੋ ਗਿਆ ਇੱਕ ਜਿਹੜਾ ਧੜਾ ਇੱਕ ਸੈਕਸ਼ਨ ਜਿਹੜਾ ਉਹ ਇਹ ਵੀ ਕਹਿੰਦਾ ਹੈ ਕਿ ਖਹਿਰਾ ਸਾਹਿਬ ਸੈਲਫ ਜਿਹੜੀ ਅਪਰੇਜ਼ ਆ ਉਹ ਜ਼ਿਆਦਾ ਕਰਦੇ ਸੀ ਉਹ ਆਪਣੇ ਆਪ ਨੂੰ ਜ਼ਿਆਦਾ ਪ੍ਰਮੋਟ ਕਰਦੇ ਸੀ ਕਿ ਇਹ ਕਿਤੇ ਨਾ ਕਿਤੇ ਰੀਜ਼ਨ ਆ ਕਿ ਉਹਨਾਂ ਨੂੰ ਉੱਠਣ ਨਹੀਂ ਦਿੱਤਾ ਗਿਆ ਕਿ ਉਹ ਕਦਾਵਾਰ ਨੇਤਾ ਨਾ ਬਣ ਜਾਣ ਕਿਤੇ ਨਹੀਂ ਅੱਜ ਵੀ ਉਹ ਕਦਾਵਾਰ ਨੇਤਾ ਨੇਗੇ ਪਾਰਟੀ ਦੇ ਵਿੱਚ ਅੱਜ ਵੀ ਆਮ ਆਦਮੀ ਪਾਰਟੀ 'ਚ ਨੇ ਅੱਜ ਵੀ ਪਾਰਟੀ ਦੇ ਇੱਕ MLA ਨੇਗੇ ਉਹ ਤਾਂ ਵੱਖਰੀਆਂ ਕਰਦੇ ਫਿਰਦੇ ਮੀਟਿੰਗਾਂ ਦੇਖੋ ਨਾ ਅਸੀਂ ਉਹਨਾਂ ਨੂੰ ਵਾਰ ਵਾਰ ਬੇਨਤੀ ਕਰਦੇ ਤੁਹਾਡੇ ਚੈਨਲ ਜ਼ਰੀਏ ਬੇਨਤੀ ਕਰਦੇ ਹਾਂ ਵੀ ਵੱਖਰੀਆਂ ਮੀਟਿੰਗਾਂ ਨਾ ਕਰੋ ਆਪਾਂ ਪੰਜਾਬ ਲਈ ਲੜਨਾ ਗਾ ਨਾ ਕਿ ਨਿਚਲੀ ਲੜਨਾ ਜੇਕਰ ਮੈਂ ਕੱਲ੍ਹ ਕਹਾਂ ਵੀ ਮੈਂ ਹਰਪਾਲ ਸੀ ਮੈਂ ਗਲਤ ਗੱਲ ਹੋ ਗਈ ਮੈਂ ਆਮ ਆਦਮੀ ਹਾਂ ਮੈਂ ਆਮ ਆਦਮੀ ਪਾਰਟੀ 'ਚ ਹਾਂ ਮੈਂ ਆਮ ਆਦਮੀ ਪਾਰਟੀ ਦੀ ਗੱਲ ਕਰੂੰਗਾ ਠੀਕ ਆ ਜੀ ਮੈਂ ਆਪਦੀ ਨਿੱਜੀ ਗੱਲ ਨਹੀਂ ਕਰਦਾ ਹੈਗਾ ਮੈਂ ਖਹਿਰਾ ਸਾਹਿਬ ਨੂੰ ਬੇਨਤੀ ਕਰਦਾ ਮੈਂ ਪੰਜਾਬ ਦੇ ਮੁੱਦਿਆਂ 'ਤੇ ਲੜਨਾ ਗਾ ਪੰਜਾਬ ਦੇ ਬਹੁਤ ਵੱਡੇ ਮੁੱਦੇ ਨੇ ਪੰਜਾਬ 'ਚ ਡਰੱਗਸ ਦਾ ਬਹੁਤ ਵੱਡਾ ਮੁੱਦਾ ਗਾ ਪੰਜਾਬ 'ਚ ਕਿਸਾਨੀ ਦਾ ਬਹੁਤ ਵੱਡਾ ਮੁੱਦਾ ਗਾ ਪੰਜਾਬ ਵਿੱਚ ਬੇਰੁਜ਼ਗਾਰੀ ਬਹੁਤ ਵੱਡਾ ਇਸ਼ੂ ਬਣਿਆ ਹੋਇਆ ਕੈਪਟਨ ਸਾਹਿਬ ਇੱਕ ਬਹੁਤ ਵੱਡਾ ਜਿਹੜਾ ਨਾਰਾ ਦੇ ਕੇ ਸੱਤਾ 'ਚ ਆਏ ਸੀ ਵੀ ਹਰ ਘਰ ਨੌਕਰੀ ਹਰ ਘਰ ਰੁਜ਼ਗਾਰ ਪਰ ਲੇਕਿਨ ਉਹ ਰੁਜ਼ਗਾਰ ਜਿਹੜਾ ਹੈਗਾ ਉਹ ਸੀਮਿਤ ਘਰਾਂ ਤੱਕ ਸੀਮਿਤ ਰਹਿ ਗਿਆ
ਤੇ ਉੱਥੇ ਤੱਕ ਸੀਮਤ ਆ ਸੀ। ਉਹ ਉਸ ਸਰਕਾਰ ਨੂੰ ਕੰਪੈਲ ਕਰਨਾ ਗਾ, ਦੱਸਣਾ ਗਾ ਵੀ ਜਿਹੜਾ ਹਰ ਘਰ ਨੌਕਰੀ ਦੇਣ ਦਾ ਵਾਅਦਾ ਉਹ ਪੂਰਾ ਕੀਤਾ ਜਾਵੇ, ਹਰ ਕਿਸਾਨ ਦਾ ਪੂਰਾ ਕਰਜ਼ਾ ਮਾਫ਼ ਕਰ ਕੀਤਾ ਜਾਵੇ ਜਿਹੜਾ ਵਾਅਦਾ ਕੀਤਾ ਸੀ ਕੈਪਟਨ ਸਾਹਿਬ ਨੇ। ਦੇਖੋ ਤੋਂ ਵੱਡੇ ਨਾਰਿਆਂ ਕਰਕੇ ਕੈਪਟਨ ਸਰਕਾਰ ਆਈ ਸੀ ਸੱਤਾ ਦੇ ਵਿੱਚ, ਪਰ ਲੇਕਿਨ ਮੈਨੂੰ ਲੱਗਦਾ ਵੀ ਉਹ ਬੁਰੀ ਤਰ੍ਹਾਂ ਨਾਲ ਦੋਨਾਂ ਨਾਰੇ 'ਤੇ ਫੇਲ ਹੋਈ ਹੈਗੀ। ਕਿਹਾ ਜਾਂਦਾ ਜੀ ਕਿ ਕੇਜਰੀਵਾਲ ਸਾਹਿਬ ਬਰਦਾਸ਼ਤ ਨਹੀਂ ਕਰਦੇ ਕਿਸੇ ਨੂੰ, ਕਿ ਉਹਨਾਂ ਦੇ ਬਰਾਬਰ ਦੇ ਉੱਤੇ ਕੋਈ ਨੇਤਾ ਜਾਂ ਉਹਨਾਂ ਨੂੰ ਕੋਈ ਅੱਖਾਂ ਦਿਖਾਵੇ, ਇਸ ਕਰਕੇ ਉਹਨਾਂ ਨੇ ਝੜੀ ਲਾ ਛੱਡੀ ਜਿਵੇਂ ਪਾਰਟੀ ਬਣੀ ਹੈ, ਕਦੀ ਇਹਨੂੰ ਕੱਢਤਾ, ਕਦੀ ਇਹਨੂੰ ਕੱਢਤਾ, ਕਦੀ ਇਹਨੂੰ ਕੱਢਤਾ। ਦੇਖੋ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਆਮ ਆਦਮੀ ਪਾਰਟੀ ਦੇ ਕਨਸੈਪਟ ਆ ਜਿਹੜਾ ਆਮ ਆਦਮੀ ਪਾਰਟੀ ਦੇ ਬਿਲਕੁਲ ਮਿਸ਼ਨ 'ਤੇ ਚੱਲਦਾ, ਉਹ ਆਮ ਆਦਮੀ ਪਾਰਟੀ 'ਚ ਅੱਜ ਵੀ ਹੈ, ਖਹਿਰਾ ਸਾਹਿਬ ਵੀ ਚੱਲ ਰਹੇ ਨੇ, ਖਹਿਰਾ ਸਾਹਿਬ ਅੱਜ ਵੀ ਪਾਰਟੀ 'ਚ ਨੇਗੇ, ਉਹਨਾਂ ਦਾ ਜਿਹੜਾ ਵੈਂਦਰ ਆ ਝੰਡਾ ਗਾ ਉਹ ਵੀ ਆਮ ਆਦਮੀ ਪਾਰਟੀ 'ਤੇ ਲੱਗਿਆ ਹੈਗਾ, ਪਰ ਲੇਕਿਨ ਮੈਂ ਸਮਝਦਾ ਵੀ ਜਦੋਂ ਉਹਨਾਂ ਨੂੰ ਕੋਈ ਇੱਦਾਂ ਦੀ ਮੀਟਿੰਗ ਕਰਨੀ ਚਾਹੀਦੀ ਜਾਂ ਇੱਦਾਂ ਦਾ ਕੋਈ ਕਰਨਾ ਚਾਹੀਦਾ, ਉਹ ਸਾਰਿਆਂ ਨੂੰ ਨਾਲ ਲੈ ਕੇ ਕਰਨੀ ਚਾਹੀਦੀ। ਕੀ ਮਿਸ਼ਨ ਜਿਹੜਾ ਉਹ ਆਮ ਆਦਮੀ ਪਾਰਟੀ ਦਾ ਯੈਸਮੈਨ ਹੈ? ਨੋ, ਯੈਸਮੈਨ ਕੋਈ ਨਹੀਂ। ਇਨਰ ਪਾਰਟੀ ਡੈਮੋਕਰੇਸੀ ਆ, ਪਾਰਟੀ ਦੇ ਅੰਦਰ ਰਹਿ ਕੇ ਗੱਲ ਕੀਤੀ ਜਾ ਸਕਦੀ ਹੈ, ਪਾਰਟੀ ਦੇ ਅੰਦਰਲੇ ਪਲੇਟਫਾਰਮ 'ਤੇ ਗੱਲ ਕੀਤੀ ਜਾ ਸਕਦੀ ਹੈ, ਜੇਕਰ ਕੋਈ ਬਾਹਰ ਗੱਲ ਕਰਦਾ ਤਾਂ ਮਾੜੀ ਗੱਲ ਆ, ਪਰ ਪਾਰਟੀ ਦੇ ਇਨਰ ਪਾਰਟੀ ਡੈਮੋਕਰੇਸੀ ਸਾਡੀ PAC ਆ ਸਾਡੀ ਜਿਹੜੀ ਹੈਗੀ ਆ, ਹਰ ਇੱਕ ਫੋਰਮ ਬਣੀ ਹੋਈ ਆ, ਉੱਥੇ ਜਾ ਕੇ ਗੱਲ ਕੀਤੀ ਜਾ ਸਕਦੀ ਹੈ। ਪਰ ਤਕਰੀਬਨ ਜਿਹੜਾ ਇਹ ਕਿਹਾ ਜਾਂਦਾ ਜਦੋਂ ਪਾਰਟੀ ਆਈ ਸੀ ਉਹ ਕਹਿੰਦੀ ਅਸੀਂ ਰਾਜਨੀਤੀ ਨਹੀਂ ਕਰਨ ਆਏ, ਅਸੀਂ ਤਾਂ ਰਾਜਨੀਤੀ ਦੇ ਵਿੱਚ ਤਬਦੀਲੀ ਕਰਨ ਜਿਹੜੀ ਉਹ ਆਏ ਹਾਂ। ਇਹ ਤਬਦੀਲੀ ਜਿਹੜੀ ਉਹ ਕਿਹੋ ਜਿਹੀ? ਇਹ ਰਵਾਇਤੀ ਪਾਰਟੀਆਂ ਜੋ ਕੁਛ ਕਰਦੀਆਂ ਨੇ, ਹਾਈਕਮਾਂਡ ਨੇ ਆਪਣੇ ਸਾਰਾ ਕੁਛ ਹੱਥ ਦੇ ਵਿੱਚ ਲਿਆ, ਕਿਸੇ ਨੂੰ ਖੰਘਣ ਨਹੀਂ ਦੇਣਾ, ਕਿਸੇ ਨੂੰ ਬੋਲਣ ਨਹੀਂ ਦੇਣਾ, ਠਾਹ ਕਰਦਾ ਜਿਹੜਾ ਜਿਹਨੂੰ ਮਰਜ਼ੀ ਠੋਕ ਦਿਓ, ਫਿਰ ਇਹ ਰਾਜਨੀਤੀ ਬਦਲਣ ਵਾਲੀ ਗੱਲ ਕਿੱਥੇ ਗਈ? ਦੇਖੋ ਪੰਨੂ ਸਾਹਿਬ, ਜਦੋਂ ਫੂਲਕਾ ਜੀ ਨੂੰ ਲਾਇਆ ਗਿਆ ਸੀਗਾ ਉਦੋਂ ਸਾਰੇ ਵਿਧਾਇਕਾਂ ਨੂੰ ਪੁੱਛਿਆ ਗਿਆ, ਪਾਰਟੀ ਦੇ ਜਿਹੜੇ ਲੀਡਰਸ਼ਿਪ ਵਾਂ ਸੀ ਉਹਨਾਂ ਨੂੰ ਪੁੱਛਿਆ ਗਿਆ, ਮਾਨ ਸਾਹਿਬ ਨੂੰ ਪੁੱਛਿਆ ਗਿਆ, ਉਸ ਤੋਂ ਬਾਅਦ ਜਦੋਂ ਖਹਿਰਾ ਸਾਹਿਬ ਨੂੰ ਲਾਇਆ ਉਦੋਂ ਸਾਰਿਆਂ ਨੂੰ ਪੁੱਛਿਆ ਗਿਆ, ਜਦੋਂ ਮੈਨੂੰ ਲਾਇਆ ਮੈਨੂੰ ਸਾਰਿਆਂ ਨੂੰ ਪੁੱਛਿਆ ਗਿਆ। ਇੰਟਰ ਪਾਰਟੀ ਡੈਮੋਕਰੇਸੀ ਹੋਰ ਕੀ ਹੈ ਇਹ? ਜਿਹੜੇ MLA ਨੇ ਬਗਾਵਤ ਕੀਤੀ ਉਹਨਾਂ ਨੂੰ ਪੁੱਛਿਆ ਗਿਆ? ਉਹਨਾਂ MLA ਸਾਹਿਬਾਨ ਨੂੰ ਪੁੱਛਿਆ ਗਿਆ ਸੀਗਾ, ਜੇਕਰ ਉਹਨਾਂ 'ਚੋਂ ਕਿਸੇ ਨੂੰ ਲਾ ਦਿੱਤਾ ਜਾਂਦਾ ਸ਼ਾਇਦ ਉਹ ਫਿਰ ਮੈਨੂੰ ਲੱਗਦਾ ਬਗਾਵਤ ਉਹਨਾਂ ਦੇ ਹੋਰ MLA ਘੱਟ ਜਾਂਦੇ। ਅੱਛਾ, ਜਿਵੇਂ ਮੇਰਾ ਖਿਆਲ ਭਗਵੰਤ ਮਾਨ ਹੋਰਾਂ ਨੇ ਗੱਲ ਉਠਾਈ ਸੀਗੀ, ਸ਼ਾਇਦ ਮੀਤ ਹੇਰ ਹੋਰਾਂ ਨੇ, ਕਿ ਕੰਵਰ ਸੰਧੂ ਹੋਰੀ ਕਹਿੰਦੇ ਆ ਕਿ ਜੇ ਮੈਨੂੰ ਲਾ ਦਿਓ ਤਾਂ ਮੈਂ ਸੰਭਾਲ ਲੂੰਗਾ, ਤੁਹਾਡਾ ਇਸ਼ਾਰਾ ਉਹਨਾਂ ਵੱਲ ਹੈ? ਦੇਖੋ ਕੰਵਰ ਸੰਧੂ ਜੀ ਨੂੰ ਪੁੱਛਿਆ ਗਿਆ ਸੀਗਾ, ਨਾਜਰ ਸਿੰਘ ਮਾਨਸਾਹੀਆ ਨੂੰ ਵੀ ਪੁੱਛਿਆ ਗਿਆ ਸੀ, ਇਹਨਾਂ ਦੇ ਸਾਈਨ ਹੈਗੇ ਸਾਰਿਆਂ ਦੇ? ਨਹੀਂ, ਸਾਰਿਆਂ 'ਚੋਂ ਬਹੁਤ ਸਾਰਿਆਂ ਦੇ ਸਾਈਨ ਹੈਗੇ ਨੇ। ਕਿੰਨਿਆਂ ਦੇ ਸਾਈਨ ਹੈਗੇ ਜੀ? 15 ਦੇ ਕਰੀਬ ਵਿਅਕਤੀਆਂ ਦੇ ਸਿਗਨੇਚਰ ਕੀਤੇ ਗਏ ਦਿੱਤੇ ਜਿਹਨਾਂ ਨੇ ਨਹੀਂ ਕੀਤੇ, ਉਹਨਾਂ 'ਚ ਕੌਣ? ਉਹਨਾਂ ਨੂੰ ਵਰਵਲੀ ਪੁੱਛਿਆ ਗਿਆ ਸੀ, ਟੈਲੀਫੋਨ 'ਤੇ ਗੱਲ ਕੀਤੀ ਗਈ ਸੀ, ਉਹਨਾਂ ਨੂੰ ਬੁਲਾਇਆ ਵੀ ਗਿਆ ਸੀ, ਉਹਨਾਂ ਨੇ ਕਿਹਾ ਵੀ ਅਸੀਂ ਨਹੀਂ ਆ ਸਕਦੇ, ਉਹਨਾਂ ਨਾਲ ਗੲਲਬਾਤ ਹੋਈ ਹੈ, ਇਹ ਨਹੀਂ ਹੈਗਾ ਮੈਨੂੰ ਗਲਬਾਤ ਨਹੀਂ ਹੋਈ, ਔਰ ਮਾਨਸਾਹੀਆ ਸਾਹਿਬ ਨੇ ਐਡਮਿਟ ਕੀਤਾ ਹੈਗਾ ਵੀ ਮੇਰੇ ਨਾਲ ਗਲਬਾਤ ਹੋਈ ਹੈਗੀ। ਕੀ ਖਹਿਰਾ ਸਾਹਿਬ ਨੂੰ ਕੌਨਫੀਡੈਂਟ ਦੇ ਵਿੱਚ ਲਿਆ ਗਿਆ, ਉਹਨਾਂ ਨੂੰ ਲਾਉਣ ਲੱਗਿਆ? ਖਹਿਰਾ ਸਾਹਿਬ ਨੂੰ ਪੁੱਛਿਆ ਗਿਆ ਸੀਗਾ, ਪਰ ਲੇਕਿਨ ਉਹ ਤਿਆਰ ਹੀ ਨਹੀਂ ਸੀ ਇਸ ਅਹੁਦੇ ਨੂੰ ਛੱਡਣ ਦੇ ਲਈ। ਕੀ ਤੁਹਾਨੂੰ ਨਹੀਂ ਲੱਗਦਾ ਕਿ ਕੋਈ ਪ੍ਰਕਿਰਿਆ ਹੋਰ ਵੀ ਚੀਮਾ ਸਾਹਿਬ ਹੋ ਸਕਦੀ ਸੀ, ਬਹਿ ਕੇ ਜਿਹੜਾ ਕੀਤਾ ਜਾਂਦਾ, ਕਿਉਂਕਿ ਇੱਕ ਜਿਹੜਾ ਇਸ਼ੂ ਸਭ ਤੋਂ ਵੱਡਾ ਉਹ ਉਠਾ ਰਹੇ ਆ, ਜਾਇਜ਼ ਵੀ ਹੈ, ਕਿ ਟਵੀਟ ਦੇ ਉੱਤੇ ਇਹ ਬਦਲਾਓ ਕਿਉਂ? ਦੇਖੋ ਟਵੀਟ ਦੇ ਉੱਤੇ ਬਦਲਾਓ ਦੀ ਗੱਲ ਸੁਣੋ ਪੰਨੂ ਸਾਹਿਬ, ਟਵੀਟ ਦੇ ਉੱਤੇ ਇਨਫੋਰਮੇਸ਼ਨ ਦਿੱਤੀ ਗਈ ਆ, ਬਦਲਾਓ ਜਿਹੜਾ ਦੀ ਗੱਲ ਆ ਉਹ ਪੂਰਾ ਪ੍ਰੋਸੈਸ ਰਾਹੀਂ ਹੋਇਆ ਗਿਆ, ਬੁਲਾਇਆ ਗਿਆ, ਬਹੁਤ ਸਾਰੇ ਵਿਧਾਇਕਾਂ ਨੂੰ ਬੁਲਾ ਕੇ ਪੁੱਛਿਆ ਗਿਆ, ਕਈਆਂ ਨੂੰ ਟੈਲੀਫੋਨ 'ਤੇ ਪੁੱਛਿਆ ਗਿਆ, ਨਹੀਂ ਅਵੇਲੇਬਲ ਸੀਗੇ, ਸਭ ਨਾਲ ਸਲਾਹ ਮਸ਼ਵਰਾ ਹੋ ਕੇ ਸਾਰਿਆਂ ਨੇ ਕਿਹਾ ਗਿਆ ਸੀਗਾ ਵੀ ਹਾਂ ਜੀ ਬਦਲ ਦਿਓ, ਤਾਂ ਬਦਲਿਆ ਗਿਆ, ਉਹ ਪੂਰਾ ਬਕਾਇਦਾ ਲੈਟਰ 'ਚ ਲਿਖਿਆ ਹੋਇਆ ਗਿਆ ਵੀ ਹਾਂ LOP ਬਦਲਣਾ ਚਾਹੁੰਦੇ ਆ, ਪੂਰੇ ਪ੍ਰਕਿਰਿਆ ਦੇ ਤਹਿਤ ਬਦਲਿਆ ਗਿਆ ਜੀ। ਉਹਦੇ ਉੱਤੇ ਸਾਈਨ ਕਰਾਏ? ਬਿਲਕੁਲ ਬਿਲਕੁਲ, ਸਭ ਨੇ ਦਸਤਖਤ ਕੀਤੇ ਨੇ, ਸਾਰੇ ਪੜ੍ਹੇ ਲਿਖੇ MLA ਸਾਹਿਬਾਨ ਨੇ, ਆਮ ਆਦਮੀ ਪਾਰਟੀ ਦੇ ਕੋਈ ਵੀ ਅਜਿਹਾ MLA ਜਿਹੜਾ ਅਨਪੜ੍ਹ ਹੋਵੇ, ਸਾਰੇ ਗ੍ਰੈਜੂਏਟ ਪੋਸਟ ਗ੍ਰੈਜੂਏਟ MLA ਨੇ ਸਾਰੇ। ਹਰਪਾਲ ਸਿੰਘ ਚੀਮਾ ਜੀ ਫਾਇਰ ਲਾਈਨ ਦੇ ਵਿੱਚ ਮੌਜੂਦ ਨੇ, ਉਹਨਾਂ ਦਾ ਜੋ ਸਪਸ਼ਟੀਕਰਨ ਜਿਹੜਾ ਜੀ ਉਹ ਦੇ ਰਹੇ ਨੇ। ਅਸੀਂ ਗੱਲਬਾਤ ਜਿਹੜੀ ਆ ਜੀ ਉਹ ਜਿਹੜੀ ਬੇਅਦਬੀ ਦੀਆਂ ਘਟਨਾਵਾਂ ਦੇ ਵਾਸਤੇ ਕਮਿਸ਼ਨ ਜਿਹੜਾ ਬਣਾਇਆ, ਜਿੱਥੋਂ ਮੈਂ ਗੱਲ ਸ਼ੁਰੂ ਕੀਤੀ ਸੀ, ਉਹ ਇਸ਼ੂ ਤਕਰੀਬਨ ਦੱਬਿਆ ਪਿਆ ਜੀ। ਹਾਲ ਦੀ ਘੜੀ ਉਹ ਉੱਠਿਆ ਜ਼ਰੂਰ ਆ, ਜਿਵੇਂ ਮੈਂ ਸਟਾਰਟਿੰਗ 'ਚ ਗੱਲ ਕੀਤੀ ਸੀ ਕਿ ਅਣਪਛਾਤੀ ਪੁਲਿਸ ਲੱਭੀ ਗਈ ਆ, ਪਰ ਉਹ ਲੋਕ ਜਿਹੜੇ ਬਿਲਕੁਲ ਬੋਲਣੋਂ ਹਟ ਗਏ, ਖਾਸ ਤੌਰ ਦੇ ਉੱਤੇ ਪ੍ਰਵਾਸੀ ਭਾਈਚਾਰਾ ਜਿਹੜਾ ਉਹਨਾਂ ਦੇ ਉੱਤੇ ਇੱਕ ਵੱਡਾ ਗਿਲਾ ਹੈ ਇਸ ਪੱਖੋਂ ਕਿ ਇਹ ਮਸਲਾ ਉਹਨਾਂ ਦੇ ਕਰਕੇ ਹੀ ਜ਼ਿਆਦਾ ਜਿਹੜਾ ਜੀ ਉਹ ਮਗਿਆ, ਜਿਉਂਦਾ ਵੀ ਰਿਹਾ, ਚਾਹੇ ਉਹ ਬਰਗਾੜੀ ਦੇ ਵਿੱਚ ਜਿਹੜਾ ਜੀ ਅੱਜ ਜੀ ਰਿਹਾ ਉਹ ਮਸਲਾ, ਚਾਹੇ ਸੋਸ਼ਲ ਮੀਡੀਆ ਦੇ ਰਾਹੀਂ, ਪਰ ਸੋਸ਼ਲ ਮੀਡੀਆ ਦੇ ਉੱਤੇ ਬਿਲਕੁਲ ਤਕਰੀਬਨ ਚੁੱਪ ਚਾਂ ਜਿਹੜੀ ਆ ਜੀ ਇਸ ਮਸਲੇ ਦੇ ਉੱਤੇ ਕਿਉਂ ਪਈ ਹੋਈ ਆ ਪਿਛਲੇ 10 ਕੁ ਦਿਨਾਂ ਤੋਂ, ਇਹਦੇ ਵਾਸਤੇ ਵੀ ਅਸੀਂ ਗੱਲਬਾਤ ਕਰਦੇ ਹਾਂ ਇੱਕ ਛੋਟੀ ਜਿਹੀ ਬ੍ਰੇਕ ਤੋਂ ਬਾਅਦ। ਸਵਾਗਤ ਹੈ ਜੀ ਬ੍ਰੇਕ ਤੋਂ ਬਾਅਦ, ਇੱਕ ਵਾਰੀ ਫਿਰ ਫਾਇਰ ਲਾਈਨ ਦੇ ਵਿੱਚ ਹਰਪਾਲ ਸਿੰਘ ਚੀਮਾ ਜੀ ਮੌਜੂਦ ਨੇ, ਜਿਹੜੇ ਕਿ ਵਿਰੋਧੀ ਧਿਰ ਦੇ ਨੇਤਾ ਬਣਾਏ ਗਏ ਨੇ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ, ਔਰ ਐਸਾ ਬਣੇ ਕਿ ਉਦੋਂ ਬਾਅਦ ਜੋ ਕੁਛ ਜਿਹੜਾ ਜੀ ਉਹ ਚੱਲਿਆ ਜਾਂ ਚੱਲ ਰਿਹਾ, ਕਹਾਣੀ ਜਿਹੜੀ ਆ ਜੀ ਉੱਥੇ ਕੀ ਖੜੀ ਹੈ, ਕਿ ਕੀ ਪਾਰਟੀ ਜਿਹੜੀ ਉਹ ਦੁਫਾੜ ਹੋਊਗੀ, ਕੀ ਬਣੂਗਾ, ਇਹਦੇ ਉੱਤੇ ਵੀ ਅਸੀਂ ਲਾਸਟ ਸੈਗਮੈਂਟ ਦੇ ਵਿੱਚ ਜਿਹੜਾ ਜੀ ਉਹ ਗੱਲਬਾਤ ਕੁਛ ਜਿਹੜੀ ਉਹ ਜ਼ਰੂਰ ਕਰਾਂਗੇ। ਚੀਮਾ ਸਾਹਿਬ,
ਜਿਨ੍ਹਾਂ ਦੇ ਵਿੱਚ ਖਾਸ ਤੌਰ 'ਤੇ ਸੰਗਰੂਰ ਦੇ ਵਿੱਚ ਵੀ ਬਹੁਤ ਸਾਰੇ ਲੋਕ, ਇੱਕ ਟਾਈਮ ਪੰਜਾਬ ਖੜ੍ਹ ਗਿਆ ਸੀਗਾ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਿਹੜੀ ਹੋਈ ਥਾਂ ਥਾਂ ਦੇ ਉੱਤੇ, ਉਦੋਂ ਇਉਂ ਲੱਗਿਆ ਸੀਗਾ ਪੰਜਾਬ 'ਚ ਕੋਈ ਸਰਕਾਰ ਨਹੀਂ, ਪੰਜਾਬ 'ਚ ਕੋਈ ਪ੍ਰਸ਼ਾਸਨ ਨਹੀਂ, ਮਾਲਵਾ ਮਾਝੇ ਨਾਲੋਂ ਕੱਟਿਆ ਗਿਆ, ਮਾਝਾ ਦੁਆਬੇ ਨਾਲੋਂ ਕੱਟਿਆ ਗਿਆ, ਲੋਕ ਕਈ ਦਿਨਾਂ ਤੱਕ ਜਿਹੜੇ ਸੀ ਉਹ ਦਰਖਤ ਵੱਢ ਕੇ ਸੁੱਟ ਕੇ ਬੈਠੇ ਰਹੇ, ਐਸਾ ਰੋਸ ਜਿਹੜਾ ਸੀ ਉਹ ਪੈਦਾ ਹੋਇਆ। ਉਸ ਤੋਂ ਬਾਅਦ ਉਹ ਜਿਵੇਂ ਸਰਬੱਤ ਖਾਲਸਾ ਦੇ ਰੂਪ ਦੇ ਵਿੱਚ ਸਾਹਮਣੇ ਆਇਆ, ਲੋਕਾਂ ਨੂੰ ਆਸ ਸੀ ਕਿ ਕੁਛ ਜਿਹੜਾ ਆਊਗਾ। ਜਿਹੜੀ ਜੋਰਾ ਸਿੰਘ ਕਮਿਸ਼ਨ ਦੀ ਰਿਪੋਰਟ ਸੀ ਉਹ ਤਾਂ ਦੱਬ ਕੇ ਬਹਿ ਗਈ ਸਰਕਾਰ, ਮੁੜ ਕੇ ਪਿਛਲੀ ਜਿਹੜੀ ਸਰਕਾਰ ਸੀ ਇਹ ਸਰਕਾਰ ਨੇ ਬਣਾਇਆ। ਹੁਣ ਉਸ ਕਮਿਸ਼ਨ ਦੀਆਂ ਕੁਛ ਰਿਪੋਰਟਾਂ ਆਈਆਂ, ਮੈਂ ਜਿਹੜੇ ਸਾਬਕਾ ਜਸਟਿਸ ਨੇ ਰਣਜੀਤ ਸਿੰਘ ਜੀ ਉਹਨਾਂ ਦੀ ਇੰਟਰਵਿਊ ਇੱਕ ਜਿਹੜੀ ਜੀ ਉਹ ਸੁਣੀ, ਉਹਦੇ ਵਿੱਚ ਉਹ ਕਹਿੰਦੇ ਕਿ ਇਹਦੀਆਂ ਸਿੱਧੀਆਂ ਤਾਰਾਂ ਜਿਹੜੀਆਂ ਉਹ ਚੀਫ ਮਿਨਿਸਟਰ ਆਫਿਸ ਦੇ ਨਾਲ ਜੁੜੀਆਂ ਹੋਈਆਂ ਸੀ, ਉਹ ਲਗਾਤਾਰ ਸੰਪਰਕ ਦੇ ਵਿੱਚ ਸੀਗੇ। ਇਹ ਵੀ ਉਹਨਾਂ ਨੇ ਗੱਲ ਕਹੀ ਕਿ ਜਿਹੜੇ ਉਦੋਂ ਪੁਲਿਸ ਮੁਖੀ ਸੀ, ਤਿੰਨ ਉਹਨਾਂ ਨੇ ਉਹਨੂੰ ਸੰਮਨ ਕੀਤੇ। ਸੰਮਨ ਦਾ ਮਤਲਬ ਕੀ ਹੁੰਦਾ ਇਹ ਤੁਹਾਡੇ ਤੋਂ ਬੈਟਰ ਤਾਂ ਕੋਈ ਜਾਣਦਾ ਨਹੀਂ, ਤੁਸੀਂ ਲਾਅ ਦੇ ਨਾਲ ਜੁੜੇ ਹੋਏ ਹੋ। ਚੀਮਾ ਸਾਹਿਬ, ਐਡੀ ਗੱਲ ਹੋ ਜੇ, CMO ਦਫ਼ਤਰ ਦੀ ਇਨਵੋਲਵਮੈਂਟ ਸਾਹਮਣੇ ਆ ਜੇ, ਅਫਸਰਾਂ ਦੇ ਨਾਮ ਸਾਹਮਣੇ ਆ ਜਾਣ, ਸਿੱਧਮ ਸਿੱਧਾ ਗ੍ਰਹਿ ਮੰਤਰਾਲੇ ਵੱਲ ਨੂੰ ਜਿਹੜੀ ਉਂਗਲ ਉੱਠ ਖੜੇ, CMO ਵੱਲ ਨੂੰ ਉਂਗਲ ਉੱਠ ਖੜੇ, ਐਡਾ ਕੁਛ ਜਿਹੜਾ ਜੀ ਸਾਹਮਣੇ ਆ ਗਿਆ, ਪਰ ਇਹ ਮੁੱਦਾ ਤੁਹਾਨੂੰ ਨਹੀਂ ਲੱਗਦਾ ਕਿ ਜਿੰਨਾ ਉੱਭਰਨਾ ਚਾਹੀਦਾ ਸੀ, ਜਿੱਥੇ ਜਾਣਾ ਚਾਹੀਦਾ ਸੀ, ਉਹ ਇਹਦੇ ਵਿੱਚ ਖੜੋਤਾ ਇਸ ਵੇਲੇ? ਦੇਖੋ ਜੀ, ਬਹਿਬਲ ਕਲਾਂ ਵਿੱਚ ਬਹੁਤ ਵੱਡੀ ਜਿਹੜੀ ਹਾਦਸਾ ਵਾਪਰਿਆ ਸੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਸੀ, ਉਹਦੇ ਨਾਲ ਪੰਜਾਬ ਦੇ ਸਮੂਹ ਭਾਈਚਾਰੇ ਦੇ ਜਿੰਨੇ ਪੰਜਾਬ 'ਚ ਵਸੇ ਪੰਜਾਬੀ ਨੇ ਸਭ ਦੇ ਜਿਹੜੇ ਹਿਰਦੇ ਸੀ ਬਲੂੰਦਰੇ ਗਏ ਸੀਗੇ, ਔਰ ਪੰਜਾਬ ਲਗਾਤਾਰ ਬੰਦ ਹੋ ਗਿਆ ਸੀ ਪੰਜਾਬ ਦੇ ਵਿੱਚ ਚੱਲਣਾ। ਅਤੇ ਉਹਦੇ ਉੱਤੇ ਜਿਹੜੇ ਦੋ ਰਿਪੋਰਟਾਂ ਆਈਆਂ ਨੇ, ਚਾਹੇ ਜੱਸੇ ਜੋਰਾ ਸਿੰਘ ਦੀ ਰਿਪੋਰਟ ਆ, ਜੱਸੇ ਰਣਜੀਤ ਸਿੰਘ ਰਿਪੋਰਟ ਆ, ਆਮ ਆਦਮੀ ਪਾਰਟੀ ਨੇ ਪਹਿਲਾਂ ਹੀ ਮੰਗ ਕੀਤੀ ਸੀ, ਅੱਜ ਵੀ ਮੰਗ ਕਰਦੇ ਹਾਂ ਕਿ ਉਹ ਟੇਬਲ 'ਤੇ ਰੱਖੀ ਜਾਣੀ ਚਾਹੀਦੀ ਹੈ ਵਿਧਾਨ ਸਭਾ ਦੇ, ਉਹ 'ਤੇ ਲੰਬੀ ਬਹਿਸ ਹੋਣੀ ਚਾਹੀਦੀ ਆ, ਪਤਾ ਲੱਗਣਾ ਚਾਹੀਦਾ ਕਿ ਉਸ ਸਮੇਂ ਪੰਜਾਬ ਵਿੱਚ ਰਾਜ ਕਰਦੀ ਜਮਾਤ ਦਾ ਕੀ ਮਕਸਦ ਸੀਗਾ, ਕੀ ਮਕਸਦ ਸੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਉਣ ਦਾ। ਕਿਉਂਕਿ ਉਸ ਸਮੇਂ ਕਿਸਾਨਾਂ ਦਾ ਬਹੁਤ ਵੱਡਾ ਮਸਲਾ ਜਿਹੜਾ BT ਕਾਟਨ ਦਾ ਬਠਿੰਡੇ ਦੇ ਵਿੱਚ ਉਲਝਿਆ ਹੋਇਆ ਸੀਗਾ, ਮੈਂ ਸਮਝਦਾ ਕਿ ਉਸ ਮਸਲੇ ਨੂੰ ਨੁਕਰੇ ਲਾਉਣ ਦੇ ਲਈ ਜਾਂ ਪੰਜਾਬ ਦੇ ਲੋਕ ਜਿਹੜੇ ਉਸ ਸਮੇਂ ਅਕਾਲੀ BJP ਸਰਕਾਰ ਦੇ ਖਿਲਾਫ ਖੜ੍ਹੇ ਹੋ ਗਏ ਸੀਗੇ, ਉਹਨਾਂ ਸਾਰੇ ਮਸਲੇ ਨੂੰ ਭੁਲਾਉਣ ਦੇ ਲਈ ਉਸ ਸਮੇਂ ਦੀ ਜਿਹੜੀ ਪੰਜਾਬ ਸਰਕਾਰ ਸੀ ਅਕਾਲੀ ਦਲ BJP ਨੇ ਇਹ ਜਿਹੜਾ ਕਾਰਨਾਮਾ ਕਰਵਾਇਆ ਸੀਗਾ, ਔਰ ਜਾਣ ਬੁੱਝ ਕੇ ਉਸ ਸਮੇਂ ਦੀ ਸਰਕਾਰ ਨੇ ਦਾ ਪੂਰਾ ਹੱਥ ਸੀਗਾ, ਉਸ ਸਮੇਂ ਦੇ ਹੋਮ ਮਿਨਿਸਟਰ ਸਾਹਿਬਾਨ ਦਾ, ਉਸ ਸਮੇਂ ਦੀ ਸਮੁੱਚੀ ਸਰਕਾਰ ਦਾ ਹੱਥ ਸੀਗਾ, ਔਰ ਦੀ ਜਾਂਚ ਜਿਹੜੀ ਹੋਈ ਆ ਜਿੰਨੀ ਕੁ ਵੀ ਹੋਈ ਆ ਹੁਣ ਤੱਕ, ਇਹ ਸਾਰੀ ਵਿਧਾਨ ਸਭਾ ਦੇ ਟੇਬਲ 'ਤੇ ਹੋਣੀ ਚਾਹੀਦੀ ਆ, ਔਰ ਸਾਰੀਆਂ ਪਾਰਟੀਆਂ ਨੂੰ ਘੱਟੋ ਘੱਟ ਉਹਦੇ 'ਤੇ ਲੰਬਾ ਸਮਾਂ ਮਿਲ ਕੇ ਤਾਂ ਕਿ ਬਹਿਸ ਹੋਵੇ, ਪਤਾ ਲੱਗੇ ਪੰਜਾਬ ਦੇ ਲੋਕਾਂ ਨੂੰ ਵੀ ਇਹ ਕਾਂਡ ਕਿਉਂ ਹੋਇਆ ਸੀ, ਬੇਅਦਬੀ ਕਿਉਂ ਹੋਈ ਸੀ, ਇਹਦੇ ਪਿੱਛੇ ਕਾਰਨ ਕੀ ਸੀ, ਕਿ ਕਿਤੇ ਨਾ ਕਿਤੇ ਪੰਜਾਬ ਦੇ ਜਿਹੜੇ ਅਸਲੀ ਮੁੱਦੇ ਸੀ ਉਹਨਾਂ ਨੂੰ ਸਾਈਡ 'ਤੇ ਰੱਖਣ ਦੇ ਲਈ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਨੇ ਲੋਕਾਂ ਨੇ ਵਰਤੋਂ ਕੀਤੀ। ਚੀਮਾ ਸਾਹਿਬ, ਮਹਿਜ਼ ਜਿਹੜੀ ਉਹਦੀ ਮੰਗ ਕਰ ਦੇਣੀ ਕਿ ਟੇਬਲ ਦੇ ਉੱਤੇ ਰੱਖੋ, ਤੁਹਾਨੂੰ ਲੱਗਦਾ ਕਿ ਉਹ ਇਨਫ ਹੈ, ਉਹ ਬਹੁਤ ਹੈ, ਜਾਂ ਇਹਦੇ ਤੋਂ ਅੱਗੇ ਜਿਹੜੀ ਵਿਰੋਧੀ ਧਿਰ ਹੈ, ਮੈਂ ਫਿਰ ਕਹੂੰਗਾ ਵਿਰੋਧੀ ਧਿਰ ਦਾ ਰੋਲ ਬਹੁਤ ਵੱਡਾ ਹੈ, ਸਰਕਾਰ ਨਾਲੋਂ ਵੱਡਾ ਰੋਲ ਜਿਹੜਾ ਵਿਰੋਧੀ ਧਿਰ ਦਾ ਹੁੰਦਾ, ਤੁਹਾਨੂੰ ਨਹੀਂ ਲੱਗਦਾ ਇਹ ਲੜਾਈ ਤਾਂ ਵਿਰੋਧੀ ਧਿਰ ਨੂੰ ਗਰਾਊਂਡ ਲੈਵਲ ਦੇ ਉੱਤੇ ਆ ਕੇ ਲੜਨੀ ਚਾਹੀਦੀ? ਦੇਖੋ, ਆਮ ਆਦਮੀ ਪਾਰਟੀ ਨੇ ਪਹਿਲਾਂ ਵੀ ਧਰਨਾ ਪ੍ਰਦਰਸ਼ਨ ਲਗਾਤਾਰ ਕੀਤੇ ਨੇਗੇ, ਔਰ ਅੱਜ ਵੀ ਕਰ ਰਹੀ ਆ, ਅਸੀਂ ਫਿਰ ਵੀ ਪਲਾਨ ਕਰ ਰਹੇ ਹਾਂ ਧਰਨਿਆਂ ਦਾ ਗਾ, ਔਰ ਮੈਂ ਜਿਹੜੀ ਗੱਲ ਕਰਦਾ ਟੇਬਲ 'ਤੇ ਰੱਖਣ ਦੀ, ਟੇਬਲ 'ਤੇ ਰੱਖਣ ਦਾ ਮਤਲਬ ਇਹ ਵੀ ਅਕਾਲੀ ਦਲ ਵੀ ਪੰਜਾਬ ਦੀ ਅਸੈਂਬਲੀ ਦੇ ਵਿੱਚ ਬੈਠਾ ਗਾ, ਆਮ ਆਦਮੀ ਪਾਰਟੀ ਬੈਠੀ ਹੈ, ਕਾਂਗਰਸ ਪਾਰਟੀ ਬੈਠੀ ਆ, ਸਾਡੀਆਂ ਸਾਰੀਆਂ ਪਾਰਟੀਆਂ ਦਾ ਰੁੱਖ ਪਤਾ ਲੱਗੂ ਵੀ ਕਿੱਥੇ ਕੀ ਆ। ਉਦੋਂ ਬਾਅਦ ਜਿਹੜੇ ਅਫਸਰ ਸਾਹਿਬਾਨ ਜਿਹੜੇ ਹੁਣ ਬੁੱਕ ਕੀਤੇ ਨੇ ਪੰਜਾਬ ਸਰਕਾਰ ਨੇ, ਇਹਨਾਂ ਜਿਹੜਾ ਇਹਨਾਂ ਦਾ ਇੱਕ ਸਪੈਸ਼ਲ ਟ੍ਰਾਇਲ ਹੋਣਾ ਚਾਹੀਦਾ, CBI ਜਿਹੜੀ ਅਦਾਲਤ ਆ, ਜਾਂ CBI ਤੋਂ ਬਿਨਾਂ ਜਿਹੜਾ ਪੰਜਾਬ ਸਰਕਾਰ ਇੱਕ ਸਪੈਸ਼ਲ ਕੋਰਟ ਵੀ ਬਣਾ ਸਕਦੀ ਆ। CBI ਦੀ ਮੰਗ ਕਰਦੇ ਆ? CBI ਦੀ ਤਾਂ ਪਹਿਲੀ ਮੰਗ ਕੀਤੀ ਹੈ ਸਰਕਾਰ ਨੇ, ਹੁਣ ਮੁੱਖ ਮੰਤਰੀ ਮੰਗ ਕਰ ਰਹੇ? ਨਹੀਂ ਨਹੀਂ, ਉਹ ਤਾਂ ਮੁੱਖ ਮੰਤਰੀ ਸਾਹਿਬ ਕਰ ਰਹੇ, ਅਸੀਂ ਕਹਿੰਦੇ ਆ ਸਪੈਸ਼ਲ ਜਿਹੜੀ ਹੈਗੀ ਆਪਣੀ ਕੋਰਟ ਬਣਾ ਕੇ ਜਿਹੜਾ ਹੈਗਾ ਵਿਦਨ 6 ਮੰਥ ਜਿਹੜੇ ਹੈਗੇ ਦੋਸ਼ੀਆਂ ਨੂੰ ਸਜ਼ਾ ਮਿਲੇ। ਮੁੱਖ ਮੰਤਰੀ ਹੋਰੀ CBI ਨੂੰ ਜਾਂਚ ਇਹ ਦੇਣ ਦੀ ਮੰਗ ਕਰ ਰਹੇ, ਕਿਉਂਕਿ ਜਦੋਂ ਸਿੱਧੀ ਜੀ ਗੱਲ ਹੈ ਸਮੇਤ ਸਿੰਘ ਸੈਣੀ ਹੋਰਾਂ ਦਾ ਨਾਮ ਆਉਂਦਾ, ਜਾਂ ਜਿਹੜੇ ਉਹਨਾਂ ਵਰਗੇ ਉਹਨਾਂ ਤੋਂ ਹੇਠਲੇ ਜਿਹੜੇ ਸੀਨੀਅਰ ਆਫਿਸਰ ਉਹਨਾਂ ਦਾ ਨਾਮ ਆਉਂਦਾ, ਗ੍ਰਹਿ ਮੰਤਰਾਲੇ ਦਾ ਨਾਮ ਆ ਜਾਂਦਾ, ਮੁੱਖ ਮੰਤਰੀ ਦਫ਼ਤਰ ਦਾ ਨਾਮ ਜਿਹੜਾ ਉਹਦੇ ਵਿੱਚ ਸ਼ਾਮਿਲ ਹੋ ਜਾਂਦਾ, ਫਿਰ ਉਹ ਕਹਿੰਦੇ CBI ਦੀ ਜਿਹੜੀ ਜੀ ਉਹ ਮੰਗ ਕਰਦੇ ਆ, ਤੁਸੀਂ ਇਹਦੇ ਨਾਲ ਸਹਿਮਤ ਹੋ CBI ਦੀ ਜਾਂਚ? ਦੇਖੋ, CBI ਦੀ ਜਾਂਚ ਮੰਗ ਕਰਨਾ CM ਸਾਹਿਬ ਵੱਲੋਂ, ਉਹਦਾ ਮਤਲਬ ਇਹ ਆ ਵੀ ਜਿਹੜੀ ਜਾਂਚ ਇਹਨੂੰ ਠੰਡੇ ਵਾਸਤੇ 'ਚ ਪਾ ਦਿਓ। ਪਹਿਲਾਂ ਇੱਕ ਕਮਿਸ਼ਨ ਬਣਿਆ ਜੋਰਾ ਸਿੰਘ, ਉਹਦੀ ਰਿਪੋਰਟ ਨਹੀਂ ਲਾਗੂ ਕੀਤੀ, ਉਹਦਾ ਆਈ ਹੋਈ ਨਹੀਂ ਬਾਹਰ, ਨਹੀਂ ਉਹਦੀ ਰਿਪੋਰਟ ਲਾਗੂ ਨਹੀਂ ਕੀਤੀ ਹੈਗੀ, ਜਾਂ ਉਹਦੇ ਡਿਸਕਸ ਨਹੀਂ ਹੋਈ ਹੈਗੀ। ਉਸ ਤੋਂ ਬਾਅਦ ਕੀ ਹੋਇਆ ਜੱਸਰ ਰਣਜੀਤ ਸਿੰਘ ਦੀ ਰਿਪੋਰਟ ਆ, ਉਹ 'ਤੇ ਕੋਈ ਬਹਿਸ ਨਹੀਂ ਹੋ ਰਹੀ। ਇਹਦਾ ਕਾਰਨ ਕੀ ਆ? ਜਿਹੜਾ ਉਹ ਮਸਲਾ ਗਾ, ਕੈਪਟਨ ਸਾਹਿਬ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਾ ਪੱਖ ਪੂਰਦੇ ਨਜ਼ਰ ਆ ਰਹੇ ਨੇ, ਉਹ ਕਿਤੇ ਨਾ ਕਿਤੇ ਬਾਦਲ ਸਾਹਿਬ ਨੂੰ ਪ੍ਰੋਟੈਕਟ ਕਰਦੇ ਨਜ਼ਰ ਆ ਰਹੇ ਨੇ, ਜਿਵੇਂ ਉਹਨਾਂ ਨੇ ਪਹਿਲਾਂ ਕੀਤਾ ਗਾ, ਪੁਰਾਣੇ ਜਿੰਨੇ ਕੇਸ ਸੀ ਉਹ ਸਾਰੇ ਖਤਮ ਕੀਤੇ, ਬਾਦਲ ਸਾਹਿਬਾਨ ਨੇ ਜਿੰਨੇ ਕੈਪਟਨ ਸਾਹਿਬ ਦੇ ਕੇਸ ਸੀ ਸਾਰੇ ਉਹ ਖਤਮ ਕੀਤੇ। ਉਸੇ ਜਿਹੜੀ ਸਾਜਿਸ਼ ਦੇ ਹਿੱਸੇ ਤਹਿਤ ਜਿਹੜੀ ਵਹਿਬਲ ਕਲਾਂ ਦੀ ਰਿਪੋਰਟ ਆ, ਉਹਨੂੰ ਵੀ ਕਿਤੇ ਠੰਡੇ ਵਸਤੇ 'ਚ ਪਾਉਣ ਦਾ ਯਤਨ ਪੰਜਾਬ ਸਰਕਾਰ।
ਉਹ ਹੈਵ ਟੂ ਆ ਕਿ ਉਹਨੂੰ ਉਹਦੇ ਉੱਤੇ ਐਕਸ਼ਨ ਲੈਣਾ ਪੈਂਦਾ ਜਾਂ ਉਹਨੂੰ ਸਾਈਡਲਾਈਨ ਕਰ ਸਕਦੀ ਹੈ? ਸਰਕਾਰ ਸਾਈਡਲਾਈਨ ਕਰ ਸਕਦੀ ਆ, ਦੇਖੋ ਕਰ ਰਹੀ ਆ ਲਗਾਤਾਰ, ਪੰਜਾਬ ਸਰਕਾਰ ਸਾਈਡਲਾਈਨ ਕਰ ਰਹੀ ਆ। ਰਿਪੋਰਟ ਆ ਗਈ, ਇੱਕ ਰਿਟਾਇਰਡ ਜਸਟਿਸ ਰਣਜੀਤ ਸਿੰਘ ਦੀ ਰਿਪੋਰਟ ਆ, ਉਹ ਪੰਜਾਬ ਸਰਕਾਰ ਦੇ ਪੰਜਾਬ ਦੇ ਆਨਰੇਬਲ ਹਾਈਕੋਰਟ ਦੇ ਜਸਟਿਸ ਰਹੇ ਨੇ, ਉਹਨਾਂ ਦੀ ਰਿਪੋਰਟ ਆ ਗਈ। ਉਸ ਤੋਂ ਬਾਅਦ ਫਿਰ ਸੀਬੀਆਈ ਦੇਣ ਦਾ ਮਤਲਬ ਕੀ? ਜਿਹੜੀ ਰਿਪੋਰਟ ਆ ਗਈ, ਰਿਪੋਰਟ ਆਉਣ ਤੋਂ ਐਕਸ਼ਨ ਲੈਣਾ ਚਾਹੀਦਾ, ਐਕਸ਼ਨ ਲੈ ਕੇ ਜਿਹੜੇ ਦੋਸ਼ੀ ਨੇ ਉਹਨੂੰ ਬੁੱਕ ਕਰਕੇ ਉਹਨਾਂ ਦਾ ਇਮੀਡੀਏਟ ਜਿਹੜਾ ਹੈਗਾ ਟ੍ਰਾਇਲ ਸ਼ੁਰੂ ਹੋਣਾ ਚਾਹੀਦਾ, ਜਲਦੀ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਗਲਤ ਹੈ ਸਜ਼ਾ ਦੀ ਹੈ, ਜਦ ਤੱਕ ਸਜ਼ਾ ਨਹੀਂ ਮਿਲਦੀ, ਜਦ ਤੱਕ ਸਾਹਮਣੇ ਅਸਲੀ ਦੋਸ਼ੀ ਨਹੀਂ ਆਉਂਦੇ, ਉਦ ਤੱਕ ਇਹਦਾ ਮਤਲਬ ਹੈ ਵੀ ਪੰਜਾਬ ਸਰਕਾਰ ਆ ਜਿਹੜੀ ਉਹ ਕਿਤੇ ਨਾ ਕਿਤੇ ਅਕਾਲੀ ਦਲ ਨੂੰ ਵਜਾਉਂਦੀ ਨਜ਼ਰ ਆਉਂਦੀ ਆ। ਜਿਹੜਾ ਸਮਝੌਤਾ, ਜਿਹੜਾ ਲੋਕ ਆਮ ਚਰਚਾ ਜਿਹੜਾ ਗਲੀ ਗਲੀ ਹੋ ਰਿਹਾ ਵੀ ਅਕਾਲੀ ਦਲ ਅਤੇ ਕਾਂਗਰਸ ਦਾ ਸਮਝੌਤਾ ਹੋ ਚੁੱਕਿਆ, ਉਸ ਸਮਝੌਤੇ ਦੇ ਤਹਿਤ ਕੈਪਟਨ ਸਾਹਿਬ ਜਿਹੜੀ ਹੈਗੀ ਆ ਉਹ ਜਾਂਚ ਨੂੰ ਸੀਬੀਆਈ ਦੁਬਾਰੇ ਹਵਾਲੇ ਕਰਨਾ ਚਾਹੁੰਦੇ ਨੇ। ਚੀਮਾ ਸਾਹਿਬ, ਕੁਛ ਲੋਕ ਇਹ ਵੀ ਕਹਿੰਦੇ ਆ ਕਿ ਇਹ ਜਿਹੜਾ ਆਮ ਆਦਮੀ ਪਾਰਟੀ ਦੇ ਵਿਚਾਲੇ ਜੋ ਕੁਛ ਜਿਹੜਾ ਹੈ ਖਲਾਰਾ ਪੈ ਗਿਆ, ਕਿਉਂਕਿ ਮੁੱਖ ਮੰਤਰੀ ਸਾਹਿਬ ਸੀਬੀਆਈ ਨੂੰ ਜਾਂਚ ਦੇਣ ਦੀ ਗੱਲ ਕਰਦੇ ਆ, ਚੁੱਪ ਛਾਂ ਜਿਹੜੀ ਹੈ ਜੀ ਉਹ ਰਹਿੰਦੀ ਆ, ਉਹ ਕੋਈ ਗੱਲ ਜਿਹੜੀ ਉਹ ਨਹੀਂ ਹੁੰਦੀ। ਅਕਾਲੀ ਦਲ ਤਾਂ ਕਿਉਂ ਉਭਾਰੂਗਾ ਇਹਨੂੰ? ਉਹਦਾ ਤਾਂ ਨਾਮ ਆ ਰਿਹਾ ਜਿਹੜਾ ਸਿੱਧਮ ਸਿੱਧਾ, ਉਹ ਤਾਂ ਪਹਿਲਾਂ ਹੀ ਕਹਿੰਦੇ ਰਹੇ ਇਹ ਤਾਂ ਬੋਗਸ ਕਮਿਸ਼ਨ ਹੈ। ਪਰ ਜਿੱਦਣ ਦੀ ਕਮਿਸ਼ਨ ਦੀ ਰਿਪੋਰਟ ਆਈ ਹੈ, ਅਕਾਲੀ ਦਲ ਤਾਂ ਸੁਸਰੀ ਵਾਂਗੂ ਸੌਂ ਗਿਆ, ਉਹਦੇ 'ਤੇ ਕਿਸੇ ਨੇਤਾ ਦਾ ਜਿਹੜਾ ਜੀ ਉਹ ਬਿਆਨ ਨਹੀਂ ਆਇਆ, ਨਾ ਉਹਨਾਂ ਨੇ ਇਹਨੂੰ ਰੋਕਿਆ ਜਾਂ ਕੁਛ ਕੀਤਾ। ਹਾਂ, ਇੰਨਾ ਕੁ ਪਹਿਲਾਂ ਆਇਆ ਕਿ ਸੀਬੀਆਈ ਨੂੰ ਜਾਂਚ ਜਿਹੜੀ ਉਹ ਦੇ ਦਿਓ। ਇਹ ਜਿਹੜਾ ਆਮ ਆਦਮੀ ਪਾਰਟੀ ਦਾ ਖਲਾਰਾ ਜਿਹੜਾ ਜੀ ਪਿਆ ਐਨ ਉਸ ਮੌਕੇ ਦੇ ਉੱਤੇ ਜਿਹੜਾ ਵਿਰੋਧੀ ਧਿਰ ਦਾ ਨੇਤਾ ਹਟਾਉਣਾ, ਕਿਤੇ ਇਹ ਕਿਸੇ ਸਾਜਿਸ਼ ਦਾ ਪਾਰਟ ਤਾਂ ਨਹੀਂ? ਇਹਦੇ ਘੱਟੇ ਮਿੱਟੀ ਰੋਲਤੀ ਹੈ ਰਿਪੋਰਟ ਸਾਰੀ? ਨਹੀਂ ਨਹੀਂ, ਇਹ ਕੋਈ ਸਾਜਿਸ਼ ਦਾ ਹਿੱਸਾ ਨਹੀਂ ਹੈਗਾ, ਕਿਉਂਕਿ ਆਮ ਆਦਮੀ ਪਾਰਟੀ ਪਿਛਲੇ ਕਾਫੀ ਸਮੇਂ ਤੋਂ ਸੋਚ ਰਹੀ ਸੀਗੀ ਔਰ ਲਗਾਤਾਰ ਇਹਦੀਆਂ ਮੀਟਿੰਗ ਜਾਰੀ ਸੀ ਹੈਗੀਆਂ। ਇਹ ਰਿਪੋਰਟ ਦਾ ਆਉਣਾ ਇਹ ਕੋਈ ਕੋਇੰਸੀਡੈਂਟ ਹੋ ਸਕਦਾ ਹੈਗਾ, ਪਰ ਲੇਕਿਨ ਇਹ ਕੋਈ ਸਾਜਿਸ਼ ਨਹੀਂ ਹੈਗੀ। ਸਾਜਿਸ਼ ਤਾਂ ਇਹ ਆ ਵੀ ਕੈਪਟਨ ਸਾਹਿਬ ਸੀਬੀਆਈ ਨੂੰ ਦੇ ਰਹੇ ਨੇ ਜਾਂਚ, ਜਾਂਚ ਪੰਜਾਬ ਦਾ ਇੱਕ ਕਮਿਸ਼ਨ ਕਰ ਰਿਹਾ, ਜਾਂਚ ਹੋਊਗੀ ਪੂਰੀ ਮੁਕੰਮਲ ਹੋਣ ਜਾ ਰਹੀ ਹੈ, ਫਿਰ ਰਿਪੋਰਟ ਨੂੰ ਲਾਗੂ ਕਿਉਂ ਨਹੀਂ ਕਰਦੇ ਹੈਗੇ? ਜੇਕਰ ਜਾਂਚ ਦੇ ਜਿਹੜੇ ਮੁਖੀ ਨੇ ਜਸਟਿਸ ਰਣਜੀਤ ਸਿੰਘ ਉਹ ਕਹਿ ਰਹੇ ਨੇ ਵੀ ਪੰਜਾਬ ਸਰਕਾਰ ਜਿਹੜੀ ਪੁਰਾਣੀ ਪੰਜਾਬ ਸਰਕਾਰ ਸੀ ਕੈਪਟਨ ਸਾਹਿਬ ਨੇ ਅਕਾਲੀ ਦਲ ਬੀਜੇਪੀ ਦੀ, ਵੀ ਉਹਦੇ ਕੁਛ ਵਿਅਕਤੀ ਹੋਮ ਮਿਨਿਸਟਰ ਉਸ ਸਮੇਂ ਦਾ DGP ਇਨਵੋਲਵ ਨੇ, ਫਿਰ ਉਹਨਾਂ 'ਤੇ ਪਰਚਾ ਦਰਜ ਕਰਕੇ ਟ੍ਰਾਇਲ ਕਿਉਂ ਨਹੀਂ ਹੁੰਦਾ ਹੈਗਾ? ਵਿਰੋਧੀ ਧਿਰ ਦੇ ਨੇਤਾ ਹੋਣ ਦੇ ਨਾਤੇ ਜਿਸ ਦਿਨ ਤੋਂ ਤੁਸੀਂ ਬਣੇ ਹੋ, ਹੁਣ ਤਾਂ ਕਿਉਂਕਿ ਕਾਗਜ਼ੀ ਪੱਤਰੀ ਵੀ ਸਾਰਾ ਕੁਛ ਜਿਹੜਾ ਉਹ ਸਿੱਧਾ ਹੋ ਗਿਆ ਪੰਜਾਬ ਦੇ ਵਿੱਚ, ਤੁਸੀਂ ਕਿਸੇ ਮੁੱਖ ਮੰਤਰੀ ਸਾਹਿਬ ਨੂੰ ਮਿਲਣ ਦੀ ਕੋਸ਼ਿਸ਼ ਕੀਤੀ? ਤੁਸੀਂ ਰਾਜਪਾਲ ਸਾਹਿਬ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਕਿ ਜਾਓ ਔਰ ਉਹਨਾਂ ਦੇ ਕੋਲ ਇਹ ਮੰਗ ਜਿਹੜੀ ਆ ਉਹ ਰੱਖੋ ਕਿ 3 ਸਾਲ ਹੋ ਗਏ ਸਾਨੂੰ ਉਡੀਕਦਿਆਂ ਨੂੰ, ਜੇ ਹੁਣ ਸਾਹਮਣੇ ਆਇਆ ਤਾਂ ਇਹ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਕਟਹਿਰੇ 'ਚ ਖੜਾ ਕੀਤਾ ਜਾਵੇ? ਜਲਦੀ ਹੀ ਅਸੀਂ ਪਲਾਨ ਕਰ ਰਹੇ ਹਾਂ ਗਵਰਨਰ ਸਾਹਿਬ ਨੂੰ ਮਿਲਣ ਦਾ, ਸੀ ਐੱਮ ਸਾਹਿਬ ਨੂੰ ਮਿਲਣ ਦਾ, ਵੀ ਜਿਹੜੀ ਸੀਬੀਆਈ ਨੂੰ ਜਾਂਚ ਨਾ ਦਿਓ, ਤੁਸੀਂ ਪੰਜਾਬ ਪੁਲਿਸ ਨੂੰ ਜਿਹੜੇ ਹੈਗੇ ਨੇ ਅਧਿਕਾਰੀ ਜਿਹੜੇ ਤੁਸੀਂ ਇੰਡਕਟ ਕੀਤੇ ਨੇਗੇ ਉਹਨਾਂ ਦੇ ਟ੍ਰਾਇਲ ਚਲਾਓ, ਜਲਦੀ ਉਹਨਾਂ ਦੇ ਚਲਾਣ ਜਿਹੜੇ ਹੈਗੇ ਨੇ ਪੇਸ਼ ਕਰੋ, ਚਲਾਣ ਪੇਸ਼ ਕਰਕੇ ਟ੍ਰਾਇਲ ਚਲਾਓ, ਅਤੇ ਇਸ ਤੋਂ ਬਿਨਾਂ ਜਿਹੜੇ ਹੋਰ ਦੋਸ਼ੀ ਰਹਿ ਗਏ, ਚਾਹੇ ਉਸ ਸਮੇਂ ਦਾ ਹੋਮ ਮਿਨਿਸਟਰ ਆ ਚਾਹੇ ਉਸ ਸਮੇਂ ਦੇ DGP ਨੇ, ਉਹਨਾਂ ਨੂੰ ਬੁੱਕ ਕਰਕੇ ਉਹਨਾਂ ਦੇ ਵੀ ਜਲਦੀ ਟ੍ਰਾਇਲ ਚਲਾਓ, ਇਹਦੀ ਮੰਗ ਅਸੀਂ ਕਰ ਰਹੇ ਹਾਂ ਜਲਦੀ। ਜਿਵੇਂ ਸਾਹਿਬ, ਤੁਹਾਨੂੰ ਲੱਗਦਾ ਹੈ ਕਿ ਇਸ ਮਾਮਲੇ ਦੇ ਉੱਤੇ ਕੁਛ ਹੋਊਗਾ? ਜਿਸ ਤਰ੍ਹਾਂ ਸਿਆਸੀ ਜਿਹੜਾ ਹੈਗਾ ਚੱਲ ਰਿਹਾ ਵਾਤਾਵਰਨ ਚੱਲ ਰਿਹਾ ਪੰਜਾਬ ਦੇ ਵਿੱਚ, ਜੋ ਅਕਾਲੀ ਦਲ ਅਤੇ ਕਾਂਗਰਸ ਮਿਲ ਕੇ ਸਰਕਾਰ ਚੱਲ ਰਹੀ ਹੈ, ਮੈਨੂੰ ਨਹੀਂ ਲੱਗਦਾ, ਕਿਉਂਕਿ ਕੈਪਟਨ ਸਾਹਿਬ ਲਗਾਤਾਰ ਪੰਜਾਬ ਦੀ ਅਸੈਂਬਲੀ ਦੇ ਅੰਦਰ, ਚਾਹੇ ਸਿੱਧੂ ਸਾਹਿਬ ਹੋਣ ਚਾਹੇ ਹੋਰ ਨੇਤਾ ਹੋਣ, ਉਹ ਸਰੇਆਮ ਕਹਿ ਰਹੇ ਨੇ ਵੀ ਵਿਕਰਮ ਜੀਠੀਏ 'ਤੇ ਕੇਸ ਚਲਾਇਆ ਜਾਣਾ ਚਾਹੀਦਾ ਡਰੱਗਸ ਦਾ, ਜਾਂ ਹੋਰ ਵੀ ਜਿੰਨੀਆਂ ਜਾਂਚਸ ਹੋਈਆਂ ਨੇਗੀਆਂ, ਪਰ ਲੇਕਿਨ ਕੈਪਟਨ ਸਾਹਿਬ ਕਿਸੇ ਜਾਂਚ 'ਤੇ ਕੋਈ ਧਿਆਨ ਨਹੀਂ ਦੇ ਰਹੇ, ਉਹ ਕੋਈ ਕੰਮ ਕਰਨਾ ਨਹੀਂ ਚਾਹੁੰਦੇ ਅਕਾਲੀ ਦਲ ਦੇ ਖਿਲਾਫ। ਪਰ ਇਹ ਵੀ ਕਿਹਾ ਜਾਂਦਾ ਨੇ ਜੀ ਕਿ ਜਿੱਥੇ ਤੁਸੀਂ ਉਸ ਪਾਸੇ ਨੂੰ ਜ਼ਿਕਰ ਛੇੜ ਹੀ ਦਿੱਤਾ ਵੀ ਅਰਵਿੰਦ ਕੇਜਰੀਵਾਲ ਹੋਰਾਂ ਦੀ ਮੰਗੀ ਜਿਹੜੀ ਮੁਆਫੀ ਸੀਗੀ ਉਹਨੇ ਇਸ ਮੁੱਦੇ ਨੂੰ ਬਹਾਤਾ, ਡਰੱਗ ਵਾਲਾ ਮੁੱਦਾ? ਨਹੀਂ ਨਹੀਂ, ਮੁੱਦਾ ਬੈਠਿਆ ਨਹੀਂ, ਲਗਾਤਾਰ ਮੌਤਾਂ ਪੰਜਾਬ ਜਾਰੀ ਨੇ ਡਰੱਗ ਦੇ ਇਸ਼ੂ 'ਤੇ, ਅਸੀਂ ਜਾ ਰਹੇ ਹਾਂ ਪਿੱਛੇ, ਅਸੀਂ ਪੁੱਛੋ ਹਲਕੇ ਦੇ ਵਿੱਚ ਜਾ ਕੇ ਆਇਆਂਗੇ, ਮੈਂ ਲਗਾਤਾਰ ਜਾ ਰਿਹਾ ਹਾਂ, ਦੇਖਦੇ ਹਾਂ ਕਿਸ ਤਰ੍ਹਾਂ ਨੌਜਵਾਨ ਨੇ ਜਿਹੜੇ ਸਰੰਜਾ ਲੈ ਕੇ ਆਪਦੇ ਲਾ ਰਹੇ ਨੇ ਨਸ਼ਾ, ਉਹ ਨਸ਼ਾ ਕਿੱਥੋਂ ਆ ਰਿਹਾ ਹੈਗਾ? ਕੈਪਟਨ ਸਾਹਿਬ ਨੇ ਤਾਂ ਕਿਹਾ ਸੀ ਮੈਂ 4 ਹਫ਼ਤੇ ਨਸ਼ਾ ਖਤਮ ਕਰ ਦੂੰਗਾ, ਕਿੱਧਰ ਗਏ ਕੈਪਟਨ ਸਾਹਿਬ ਦੇ ਵਾਅਦੇ? ਪਰ ਇੱਥੇ ਜੋ ਕੁਛ ਚੋਣਾਂ ਦੇ ਦੌਰਾਨ ਪਾਰਟੀ ਕਹਿੰਦੀ ਰਹੀ, ਹਾਂ ਜੇਕਰ ਆਮ ਆਦਮੀ, ਨਹੀਂ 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 ਪੰਨੂ ਸਾਹਿਬ, ਜੇਕਰ ਆਮ ਆਦਮੀ ਪਾਰਟੀ ਸੱਤਾ ਚਾਹੁੰਦੀ ਤਾਂ ਅਸੀਂ ਹੁਣ ਤੱਕ ਸਾਰਾ ਕੁਛ ਇਹ ਖਤਮ ਕਰ ਦੇਣਾ ਸੀਗਾ, ਹੁਣ ਤੱਕ ਜਿੰਨੇ ਦੋਸ਼ੀ ਸੀ ਸਾਰੇ ਜੇਲ੍ਹ ਦੇ ਅੰਦਰ ਹੋਣੇ ਸੀਗੇ। ਇਹ ਤਾਂ ਕੈਪਟਨ ਸਾਹਿਬ ਨੂੰ ਲੋਕਾਂ ਨੇ ਮੰਨ ਲਿਆ ਨਾ, ਕੈਪਟਨ ਸਾਹਿਬ ਨੂੰ ਮੰਨ ਲਿਆ, ਕੈਪਟਨ ਸਾਹਿਬ ਨੇ ਵੀ ਗੱਲ ਕਹੀ ਸੀਗੀ ਵੀ ਜਦੋਂ ਮੈਂ ਸੱਤਾ 'ਚ ਆ ਗਿਆ ਜਿੰਨੇ ਮੇਨ ਦੋਸ਼ੀ ਨੇ ਸਾਰਿਆਂ ਦਾ ਨਾਂ ਲੈ ਕੇ ਕਿਹਾ ਸੀਗਾ ਸਭ ਨੂੰ ਅੰਦਰ ਭੇਜ ਦੂੰਗਾ, ਉਹਨਾਂ ਨੇ ਕਿਉਂ ਨਹੀਂ ਭੇਜਿਆ ਹੈਗਾ? ਚਲੋ ਜੇ ਤੁਸੀਂ ਹੁਣ ਸੱਤਾ ਦੇ ਵਿੱਚ ਨਹੀਂ ਆਏ ਤੇ ਫਿਰ ਉਦੋਂ ਬਾਅਦ ਮਾਫੀ ਮੰਗ ਲੈਣੀ ਚਾਹੀਦੀ ਸੀ? ਦੇਖੋ, ਮਾਫੀ ਇੱਕ ਟੈਕਟੀਕਲ ਮੂਵ ਸੀਗਾ, ਉਹਦਾ ਕਾਰਨ ਕੀ ਸੀਗਾ? ਕੇਜਰੀਵਾਲ ਸਾਹਿਬ ਤੇ ਲਗਾਤਾਰ 30 ਤੋਂ ਉੱਪਰ ਮੁਕੱਦਮੇ ਸੀ ਹਿੰਦੁਸਤਾਨ ਦੀ ਅਦਾਲਤਾਂ 'ਚ, ਉਹ ਲਗਾਤਾਰ ਅਦਾਲਤਾਂ ਦੇ ਵਿੱਚ ਹੀ ਚੱਕਰਾਂ 'ਚ ਫਿਰਦੇ ਰਹਿੰਦੇ ਸੀਗੇ ਔਰ ਦਿੱਲੀ ਦਾ ਕੰਮ ਜਿਹੜੇ ਦਿੱਲੀ ਦੇ ਲੋਕ ਸਫਰ ਹੋ ਰਹੇ ਸੀਗੇ। ਉਹਨਾਂ ਨੇ ਕਿਹਾ ਵੀ ਮੈਂ ਫਿਲਹਾਲ ਇਸ ਜਿਹੜੇ ਮਾਮਲੇ ਬੰਦ ਕਰਨਾ ਚਾਹੁੰਦਾ,
ਉਹ ਸਾਈਡਲਾਈਨ ਜਿਹੜੇ ਉਹ ਕਰ ਦਿੱਤੇ ਗਏ, ਉਹ ਚਾਹੇ ਟਿਕਟਾਂ ਦੇ ਟਾਈਮ ਦੇ ਉੱਤੇ ਸੀਗਾ, ਚਾਹੇ ਜਿਹੜਾ ਜੀ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਢਾਂਚੇ ਖੜ੍ਹੇ ਹੋਏ ਉਹ ਢਾਂਚਾ ਵੀ ਐਸਾ ਖੜ੍ਹਾ ਹੋਇਆ ਕਿ ਗੁਰਦਾਸਪੁਰ ਦੀ ਚੋਣ ਆਈ ਪੜੱਕ ਦੇਣੀ ਉਹ ਡਿੱਗ ਪਿਆ, ਫਿਰ ਨਿਗਮ ਦੀਆਂ ਚੋਣਾਂ ਆਈਆਂ ਅਤੇ ਬਹੁਤੇ ਡਿਸਟ੍ਰਿਕਟ ਦੇ ਜਿਹੜੇ ਢਾਂਚੇ ਸੀ ਉਹ ਡਿੱਗ ਪਏ। ਕੀ ਅੱਗੋਂ ਭਵਿੱਖ ਕੀ ਆ ਆਮ ਆਦਮੀ ਪਾਰਟੀ ਦਾ? ਕੀ ਕਿਸੇ ਸੁਲ੍ਹਾ ਸਫਾਈ ਵੱਲ ਨੂੰ ਗੱਲ ਜਿਹੜੀ ਆ ਜੀ ਉਹ ਵੱਧ ਸਕਦੀ ਆ? ਇਸ ਦੇ ਉੱਤੇ ਜਿਹੜੀ ਜੀ ਹਰਪਾਲ ਸਿੰਘ ਚੀਮਾ ਜੀ ਦੀ ਰਾਏ ਜਿਹੜੀ ਉਹ ਕੀ ਆ ਉਹ ਜਾਣਾਂਗੇ ਇਸ ਬ੍ਰੇਕ ਤੋਂ ਬਾਅਦ। ਸਵਾਗਤ ਹੈ ਜੀ ਇੱਕ ਵਾਰੀ ਫਿਰ ਤੁਹਾਡਾ। ਬ੍ਰੇਕ ਤੋਂ ਬਾਅਦ ਹਰਪਾਲ ਸਿੰਘ ਚੀਮਾ ਜਿਹੜੇ ਕਿ ਮੁੱਖ ਵਿਰੋਧੀ ਧਿਰ ਦੇ ਨੇਤਾ ਨੇ ਪੰਜਾਬ ਦੇ ਵਿੱਚ, ਆਮ ਆਦਮੀ ਪਾਰਟੀ ਤਰਫੋਂ ਪਿਛਲੇ ਦਿਨਾਂ ਦੇ ਵਿੱਚ ਇਸ ਅਹੁਦੇ ਦੇ ਉੱਤੇ ਆਏ ਨੇ, ਉਹ ਸਾਡੇ ਨਾਲ ਫਾਇਰ ਲਾਈਨ ਦੇ ਵਿੱਚ ਮਹਿਮਾਨ ਮੌਜੂਦ ਨੇ। ਚੀਮਾ ਸਾਹਿਬ, ਬ੍ਰੇਕ ਦੇ ਦੌਰਾਨ ਕੁਛ ਕਾਲਸ ਤੁਸੀਂ ਵੀ ਜਿਹੜੀਆਂ ਜੀ ਉਹ ਸੁਣੀਆਂ, ਜਿਹੜਾ ਪ੍ਰਵਾਸੀ ਭਾਈਚਾਰਾ ਜੀ ਉਹ ਤਪਿਆ ਬੈਠਾ, ਉਹ ਬੜਾ ਔਖਾ, ਉਹ ਕਹਿੰਦੇ ਕਿ ਅਸੀਂ ਬਹੁਤ ਮਿਹਨਤ ਇਸ ਪਾਰਟੀ ਦੇ ਵਾਸਤੇ ਕੀਤੀ ਪਰ ਇਸ ਵੇਲੇ ਪਾਰਟੀ ਜਿਹੜੀ ਆ ਜੀ ਜਿਹਨੇ ਆਹ ਇੱਕ ਅਹੁਦੇ ਦੀ ਵਜ੍ਹਾ ਕਰਕੇ ਇੰਨਾ ਕੁਛ ਜਿਹੜਾ ਜੀ ਉਹ ਖਲਾਰਾ ਪਾ ਲਿਆ, ਉਹ ਬਹੁਤ ਦੁਖੀ ਨੇ ਜੀ ਇਸ ਮਨ, ਉਹ ਸਮਝਦੇ ਆ ਕਿ ਉਹਨਾਂ ਨਾਲ ਕਿਤੇ ਧੋਖਾ ਹੋ ਗਿਆ। ਦੇਖੋ, ਐਨ ਆਰ ਆਈ ਭਰਾਵਾਂ ਨੇ ਬਹੁਤ ਸਹਿਯੋਗ ਦਿੱਤਾ ਸੀਗਾ ਔਰ ਪੰਜਾਬ ਵਿੱਚ ਆਏ ਵੀ ਬਹੁਤ ਸੀ ਔਰ ਬਹੁਤ ਜ਼ਿਆਦਾ ਉਹਨਾਂ ਨੇ ਆਪਣਾ ਤਨ ਮਨ ਧਨ ਲਾਇਆ ਸੀ ਪੰਜਾਬ ਵਿੱਚ ਆਮ ਆਦਮੀ ਪਾਰਟੀ ਖੜ੍ਹੀ ਕਰਨ ਨੂੰ, ਔਰ ਸਾਰੇ ਪੰਜਾਬੀਆਂ ਨੇ ਲਾਇਆ ਸੀਗਾ। ਮੈਂ ਧੰਨਵਾਦ ਵੀ ਕਰਨਾ ਚਾਹੁੰਦਾ ਸਾਰੇ ਪ੍ਰਵਾਸੀ ਭਾਰਤੀਆਂ ਦਾ। ਔਰ ਦੂਸਰੀ ਵੱਡੀ ਗੱਲ ਇਹ ਆ, ਜਿਹੜਾ ਉਹਨਾਂ ਦਾ ਮਨ ਟੁੱਟਿਆ ਗਾ, ਮੈਂ ਸਮਝਦਾ ਕਿ ਜੇਕਰ ਉਹਨੂੰ ਲੱਗਦਾ ਗਾ ਵੀ ਇਹਦਾ ਹੱਲ ਹੋਵੇ ਤਾਂ ਉਹ ਆਪਣੇ ਵਫਦ ਦੇ ਰੂਪ ਵਿੱਚ ਪੰਜਾਬ ਵਿੱਚ ਇੱਥੇ ਆਪਣੇ ਪ੍ਰਤੀਨਿਧ ਭੇਜਣ ਤਾਂ ਕਿ ਖਹਿਰਾ ਸਾਹਿਬ ਨੂੰ ਅਤੇ ਸਮੁੱਚੀ ਟੀਮ ਨੂੰ ਸਾਨੂੰ ਬਿਠਾ ਕੇ ਹੱਲ ਕੀਤਾ ਜਾਵੇ। ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਮੈਂ ਆਪਣਾ ਅਸਤੀਫਾ ਜੇਕਰ ਕੋਈ ਏਕਤਾ ਕਰਨ ਦੀ ਗੱਲ ਖਹਿਰਾ ਸਾਹਿਬ ਆਉਂਦੇ ਨੇ, ਜੇਕਰ ਖਹਿਰਾ ਸਾਹਿਬ ਚਾਹੁੰਦੇ ਨੇ ਕਿ ਅਸੀਂ ਪੰਜਾਬ ਬਚਾਉਣਾ, ਅਸੀਂ ਪੰਜਾਬ ਨੂੰ ਕਾਂਗਰਸ ਤੋਂ ਬਚਾਉਣਾ, ਅਕਾਲੀ ਦਲ ਤੋਂ ਬਚਾਉਣਾ, ਤਾਂ ਆ ਕੇ ਇਕੱਠੇ ਹੋਣ। ਮੈਂ ਤਿਆਰ ਹਾਂ, ਜੋ ਵੀ ਕੁਛ ਕਰਨ ਨੂੰ ਤਿਆਰ ਹਾਂ, ਮੈਂ ਅਸਤੀਫਾ ਦੇਣ ਨੂੰ ਤਿਆਰ ਹਾਂ, ਪਰ ਲੇਕਿਨ ਆਉਣ ਤਾਂ ਸਹੀ ਨਾ। ਉਹ ਇਕੱਲੇ ਐਲੀਗੇਸ਼ਨ ਲਾਈ ਜਾਂਦੇ ਨੇ, ਇਕੱਲੇ ਕਹੀ ਜਾਂਦੇ ਨੇ ਇੰਨਰ ਪਾਰਟੀ ਡੈਮੋਕ੍ਰੇਸੀ ਨਹੀਂ ਹੈਗੀ ਜਾਂ ਕਹੀ ਜਾਂਦੇ ਨੇ ਖੁਦ ਮੁਖਤਿਆਰੀ ਚਾਹੀਦੀ ਆ। ਮੈਨੂੰ ਸਮਝ ਨਹੀਂ ਆਉਂਦੀ ਕਿਹੜੀ ਖੁਦ ਮੁਖਤਿਆਰੀ ਦੀ ਗੱਲ ਕਰਦੇ ਨੇਗੇ ਉਹ। ਆਉਣ ਆ ਕੇ ਇਕੱਠੇ ਹੋਈਏ, ਤੁਸੀਂ ਇਕੱਠੇ ਹੋ ਕੇ ਕਰਨ ਨੂੰ ਤਿਆਰ ਆ, ਬਿਲਕੁਲ ਤਿਆਰ ਹਾਂ ਜੀ, ਰੈਡੀ ਹਾਂ, ਵੀ ਆਰ ਰੈਡੀ। ਲੱਗਦਾ ਹੈ ਕਿ ਇਹ ਮਹਿਜ਼ ਜਿਹੜੀ ਖਹਿਰਾ ਸਾਹਿਬ ਜਿਹੜੀ ਖੁਦ ਮੁਖਤਿਆਰੀ ਦੀ ਗੱਲ ਕਰ ਰਹੇ ਆ ਇਹ ਅਹੁਦੇ ਕਰਕੇ ਹੀ ਕਰ ਰਹੇ ਆ ਸਿਰਫ? ਮੈਂ ਉਹੀ ਗੱਲ ਕਰਦਾ ਵੀ ਜਦ ਤੱਕ ਉਹਨਾਂ ਕੋਲ 26 ਤਰੀਕ ਤੱਕ ਇਹ ਅਹੁਦਾ ਸੀ, ਉਸ ਤੋਂ ਪਹਿਲਾਂ ਖੁਦ ਮੁਖਤਿਆਰੀ ਦੀ ਗੱਲ ਕਦੇ ਨਹੀਂ ਕੀਤੀ। ਜਦੋਂ 26 ਤਰੀਕ ਨੂੰ ਅਹੁਦਾ ਚਲਿਆ ਗਿਆ ਉਦੋਂ ਕਮਰ ਸੰਧੂ ਜੀ ਅਤੇ ਖਹਿਰਾ ਸਾਹਿਬ ਖੁਦ ਮੁਖਤਿਆਰੀ ਦੀ ਗੱਲ ਕਰਦੇ ਨੇ। ਹਿੰਦੁਸਤਾਨ ਦੇ ਵਿੱਚ ਫੈਡਰਲ ਸਟਰਕਚਰ ਨੂੰ ਖਤਰਾ ਗਾ, ਹਿੰਦੁਸਤਾਨ ਦੇ ਜਿਹੜੇ ਸੰਘੀ ਢਾਂਚਾ ਉਹਨੂੰ ਖਤਰਾ ਗਾ। ਕਿਹਦੇ ਤੋਂ ਖਤਰਾ ਗਾ? ਬੀਜੇਪੀ ਤੋਂ ਖਤਰਾ ਗਾ, ਆਰਐਸਐਸ ਤੋਂ ਖਤਰਾ ਗਾ? ਉੱਥੇ ਕਿਤੇ ਨਹੀਂ ਗੱਲ ਕਰ ਰਹੇ, ਜਿਹੜੇ ਅਸਲੀ ਮੁੱਦੇ ਨੇ ਦੇਸ਼ ਦੇ ਜਾਂ ਪੰਜਾਬ ਦੇ ਪੰਜਾਬੀਅਤ ਦੇ, ਉਹਨਾਂ ਦੀ ਕਿਤੇ ਗੱਲ ਨਹੀਂ ਕਰ ਰਹੇ। ਇੱਥੇ ਤਾਂ ਇਹ ਹੋ ਗਿਆ ਵੀ ਨਿੱਜੀ ਗੱਲ ਹੋ ਗਈ, ਮੇਰੀ ਗੱਲ ਹੋ ਗਈ, ਪਰਸਨਲ ਗੱਲ ਹੋ ਗਈ। ਅਤੇ ਮੈਂ ਚਾਹੁੰਦਾ ਗਾ ਵੀ ਖਹਿਰਾ ਸਾਹਿਬ ਆਓ, ਸੰਘੀ ਢਾਂਚੇ ਲਈ ਲੜੀਏ, ਹਿੰਦੁਸਤਾਨ ਦੀ ਖੁਦ ਮੁਖਤਿਆਰੀ, ਜਿਹੜੇ ਸਟੇਟਾਂ ਦੀ ਖੁਦ ਮੁਖਤਿਆਰੀ ਆ ਉਹਦੇ ਲਈ ਲੜੀਏ। ਚੀਮਾ ਸਾਹਿਬ, ਤੁਸੀਂ ਗੱਲ ਛੋਹ ਰਹੀ ਖੁਦ ਮੁਖਤਿਆਰੀ ਦੀ, ਖੁਦ ਮੁਖਤਿਆਰੀ ਜਿਹੜੀ ਆ ਉਹਦੇ ਵਿੱਚ ਵੀ ਕਨਫਿਊਜ਼ ਨੇ ਲੋਕ। ਇਹ ਖੁਦ ਮੁਖਤਿਆਰੀ ਜਿਹੜੀ ਉਹ ਪਾਰਟੀ ਲੈਵਲ ਦੇ ਉੱਤੇ ਚਾਹੀਦੀ ਹੈ ਜਾਂ ਸਟੇਟ ਦੀ ਚਾਹੀਦੀ ਹੈ? ਤੁਹਾਡਾ ਸਟੈਂਡ ਇਹਦੇ ਵਿਰੋਧੀ ਧਿਰ ਦੇ ਨੇਤਾ ਵਜੋਂ ਕੀ ਆ? ਜੇ ਪਾਰਟੀ, ਚਲੋ ਪਾਰਟੀ ਇਹ ਕਹਿੰਦੇ ਆ ਕਿ ਹਾਈ ਕਮਾਂਡ ਚਲਾਉਂਦੀਆਂ ਨੇ ਪਾਰਟੀਆਂ, ਦੇਖੋ ਹਮੇਸ਼ਾ ਪਾਰਟੀਆਂ ਜਿਹੜੀਆਂ ਹੈਗੀਆਂ ਨੈਸ਼ਨਲ ਪਾਰਟੀਆਂ ਨੇ ਉਹਨਾਂ ਦੇ ਵਿੱਚ ਇੰਨਰ ਪਾਰਟੀ ਡੈਮੋਕ੍ਰੇਸੀ ਹੁੰਦੀ ਹੈ। ਸਾਡੀ ਪਾਰਟੀ 'ਚ ਇੰਨਰ ਪਾਰਟੀ ਡੈਮੋਕ੍ਰੇਸੀ ਆਮ ਆਦਮੀ ਪਾਰਟੀ 'ਚ, ਔਰ ਜਦੋਂ ਵੀ ਕੋਈ ਅਹੁਦਾ ਦਿੱਤਾ ਜਾਂਦਾ ਜਾਂ ਬਦਲਿਆ ਜਾਂਦਾ ਜਾਂ ਕੁਛ ਵੀ ਹੁੰਦਾ, ਸਾਰੀ ਗੱਲਬਾਤ ਤੈਅ ਹੁੰਦੀ ਹੈ। ਗੱਲਬਾਤ ਹੋਈ ਸੀ, ਇਸ ਮਸਲੇ 'ਚ ਵੀ ਹੋਈ ਸੀਗੀ। ਜਿਹੜੀ ਖੁਦ ਮੁਖਤਿਆਰੀ ਦੀ ਗੱਲ ਆ ਉਹ ਸਟੇਟਾਂ ਦੀ ਖੁਦ ਮੁਖਤਿਆਰੀ ਦੀ ਗੱਲ ਆ, ਸਟੇਟ ਦੇ ਜਿਹੜੇ ਹੈਗੇ ਹਿੰਦੁਸਤਾਨ ਦੇ ਜਿੰਨੇ ਸਟੇਟ ਨੇ ਉਹਨਾਂ ਨੂੰ ਜਿਹੜੇ ਭਾਸ਼ਾ ਦੇ ਆਧਾਰ 'ਤੇ, ਧਰਮ ਦੇ ਆਧਾਰ 'ਤੇ ਤਾਂ ਕੋਈ ਨਹੀਂ ਮਿਲਿਆ, ਭਾਸ਼ਾ ਦੇ ਆਧਾਰ 'ਤੇ ਵੰਡੇ ਸਟੇਟ ਨੇਗੇ, ਉਹਨਾਂ ਸਟੇਟਾਂ ਦੀ ਖੁਦ ਮੁਖਤਿਆਰੀ ਦੀ ਗੱਲ ਆ। ਜੀ ਐਸ ਟੀ ਕੌਂਸਲ ਲਾਗੂ ਹੋਈ ਆ, ਕਿਸੇ ਵੀ ਪੰਜਾਬੀ ਦੇ ਲੀਡਰ ਨੇ, ਪੰਜਾਬ ਦੇ ਲੀਡਰ ਨੇ ਉਸ ਗੱਲ ਦਾ ਵਿਰੋਧ ਨਹੀਂ ਕੀਤਾ ਹੈਗਾ। ਜੋ ਜੀ ਐਸ ਟੀ ਲਾਗੂ ਹੋ ਗਈ, ਪੂਰਾ ਰੈਵਨਿਊ ਜਿਹੜਾ ਹੈਗਾ ਰਾਜਾ ਨੇ ਹੱਥ ਵੱਢ ਕੇ ਦਿੱਤੇ, ਵੱਢ ਕੇ ਦਿੱਤੇ, ਔਰ ਕਿਤੇ ਵੀ ਕਿਸੇ ਵੀ ਰਾਜ ਨੇ ਉਸ ਗੱਲ ਦਾ ਵਿਰੋਧ ਨਹੀਂ ਕੀਤਾ ਹੈਗਾ, ਔਰ ਖਾਸ ਤੌਰ 'ਤੇ ਪੰਜਾਬ ਸਰਕਾਰ ਨੇ ਲਿਖ ਕੇ ਦਿੱਤਾ ਔਰ ਜਿੰਨੀਆਂ ਪਾਰਟੀ ਸਾਹਿਬ ਨੇ ਲਿਖ ਕੇ ਦਿੱਤਾ। ਖੁਦ ਮੁਖਤਿਆਰੀ ਤਾਂ ਜੀ ਐਸ ਟੀ 'ਤੇ ਹੋਣੀ ਚਾਹੀਦੀ ਗੱਲ, ਕਿਉਂਕਿ ਫੰਡ ਨੇ, ਫਾਈਨਾਂਸ ਆ ਹਿੰਦੁਸਤਾਨ ਦਾ, ਫਾਈਨਾਂਸ ਇੱਕ ਜਗ੍ਹਾ 'ਤੇ ਇਕੱਠਾ ਹੋ ਗਿਆ ਸਾਰਾ ਹਿੰਦੁਸਤਾਨ ਦਾ, ਔਰ ਜਿਹੜੀ ਹਿੰਦੁਸਤਾਨ ਦੀ ਸੈਂਟਰ ਸਰਕਾਰ ਹੈ ਕਿਸੇ ਨੂੰ ਦੇ ਨਾ ਦੇ ਉਹਦੀ ਮਰਜ਼ੀ ਆ, ਹਿੱਸਾ ਜਿੰਨਾ ਹਿੱਸਾ ਆਉਂਦਾ ਕੱਲ੍ਹ ਨੂੰ ਕਿਸੇ ਨਾ 'ਤੇ ਕੱਟ ਲਾ ਦੇ, ਵੱਢ ਲਾ ਦੇ, ਕਰੀ ਜਾਂਦੀ ਆ ਲਗਾਤਾਰ ਜਾਰੀ ਆ। ਖੁਦ ਮੁਖਤਿਆਰੀ ਜਿਹੜੀ ਮੰਗਣੀ ਆ ਉਹ ਸੈਂਟਰ ਤੋਂ ਸਟੇਟਾਂ ਨੇ ਮੰਗਣੀ ਆ, ਸਟੇਟਾਂ ਦੀਆਂ ਪਾਰਟੀਆਂ ਨੇ ਮੰਗਣੀ ਆ, ਨਾ ਕਿ ਆਪਣੀ ਪਾਰਟੀ। ਤੁਸੀਂ ਰਾਜ ਦੀ ਜਿਹੜੀ, ਰਾਜਾਂ ਦੀ, ਈਵਨ ਰਾਜ ਨੂੰ ਜੇ ਛੱਡ ਦਿੱਤਾ ਜਾਵੇ, ਵੱਡਾ ਵਾਈਡ, ਰਾਜਾਂ ਦੀ ਜਿਹੜੀ ਖੁਦ ਮੁਖਤਿਆਰੀ ਆ ਉਹਦੇ ਹੱਕ ਦੇ ਵਿੱਚੋਂ? ਬਿਲਕੁਲ, ਆਮ ਆਦਮੀ ਪਾਰਟੀ ਸਮੁੱਚੀ ਰਾਜਾਂ ਦੀ ਖੁਦ ਮੁਖਤਿਆਰੀ ਦੇ ਹੱਕ ਵਿੱਚ ਆ, ਕਿਉਂਕਿ ਰਾਜਾਂ ਨੂੰ ਜਿੰਨੀ ਖੁਦ ਮੁਖਤਿਆਰੀ ਹੋਊਗੀ ਉਹ ਆਪਣਾ ਡਿਵੈਲਪਮੈਂਟ ਆਪ ਕਰ ਸਕਦੇ ਨੇ। ਚਾਹੇ ਪੰਜਾਬ ਦੀ ਖੁਦ ਮੁਖਤਿਆਰੀ ਦੀ ਗੱਲ ਕਰ ਲਈਏ, ਆਪਾਂ ਪੰਜਾਬ ਵਿੱਚ ਕਿਸਾਨੀ ਦਾ ਕਿੱਡਾ ਵੱਡਾ ਮਸਲਾ ਹੈਗਾ, ਜੇ ਖੁਦ ਮੁਖਤਿਆਰ ਦੀ ਹੋਵੇ ਨਾ, ਇੱਥੇ ਸਵਾਮੀਨਾਥਨ ਰਿਪੋਰਟ ਲਾਗੂ ਕਰਨ ਦੀ ਗੱਲ ਜਿਹੜੀ ਹੈਗੀ, ਚਾਹੇ ਸੈਂਟਰ ਦੀ ਰਿਪੋਰਟ ਸੈਂਟਰ ਦੀ ਆ, ਜੇਕਰ ਖੁਦ ਮੁਖਤਿਆਰ ਸਟੇਟ ਹੋਵੇ ਤਾਂ ਇੱਥੇ ਲਾਗੂ ਹੋ ਸਕਦੀ ਆ।
ਮੈਂ ਉਸ ਮਤੇ ਤੇ ਜ਼ਿਆਦਾ ਨਹੀਂ ਪੜਿਆ ਹੈਗਾ। ਉਹ ਉਹ ਰਾਜਾਂ ਨੂੰ ਵੱਧ ਅਧਿਕਾਰਾਂ ਦੀ ਗੱਲ ਦੀ ਗੱਲ ਕਰਦਾ, ਮੈਨੂੰ ਮੇਨ ਗੱਲ ਕਰਦਾ। ਹਾਲਾਂਕਿ ਇਹ ਆ ਕਿ ਉਹਦੇ ਨਾਲ ਇੱਕ ਧਾਰਮਿਕ ਪੱਖ ਜੁੜ ਗਿਆ ਕਿ ਇੱਕ ਧਾਰਮਿਕ ਸ਼ਹਿਰ ਦਾ ਨਾਮ ਜਿਹੜਾ ਸੀਗਾ ਉਹਦੇ ਨਾਲ ਆ ਗਿਆ, ਨਹੀਂ ਤਾਂ ਅਦਰਵਾਈਜ਼ ਉਹਦੇ ਵਿੱਚ ਸਟੇਟ ਅਟਾਰਨੀ ਜਿਹੜੀ ਆ ਜੀ ਉਹਦੀ ਹੀ ਗੱਲ ਹੈ, ਖੁਦ ਮੁਖਤਿਆਰੀ ਦੀ ਗੱਲ ਹੈ। ਕਿ ਇਹੋ ਜਿਹੀ ਖੁਦ ਮੁਖਤਿਆਰੀ ਦੇ ਹੱਕ 'ਚ ਹੋ ਤੁਸੀਂ? ਦੇਖੋ, ਸਟੇਟਾਂ ਨੂੰ ਖੁਦ ਮੁਖਤਿਆਰੀ ਹੋਣੀ ਚਾਹੀਦੀ ਹੈ, ਪਰ ਲੇਕਿਨ ਜੇਕਰ ਆਪਾਂ ਨੂੰ ਧਰਮ ਨਾਲ ਜੋੜ ਕੇ ਦੇਖੀਏ ਉਹ ਗੱਲ ਗਲਤ ਆ ਗਈ। ਨਹੀਂ, ਧਰਮ ਦਾ ਸਿਰਫ ਉਹਦੇ 'ਚ ਅਨੰਦਪੁਰ ਦਾ ਨਾਮ ਹੈ, ਮੈਂ ਉਹਨੂੰ ਬਹੁਤ ਜਿਹੜਾ ਜੀ ਉਹ ਕੀਤਾ ਹੋਇਆ, ਉਹਦੇ ਉੱਤੇ ਅਧਿਐਨ ਵੀ ਉਹਦਾ ਕੀਤਾ, ਵਾਰ ਵਾਰ ਉਹਨੂੰ ਪੜ੍ਹਿਆ ਕਿ ਉਹਦੇ ਵਿੱਚ ਧਾਰਮਿਕ ਵਾਲੀ ਗੱਲ ਤਾਂ ਕੋਈ ਹੈ ਨਹੀਂ ਗੀ, ਉਹ ਰਾਜਾਂ ਦੇ ਵੱਧ ਅਧਿਕਾਰਾਂ ਦੀ ਗੱਲ ਹੈ। ਦੇਖੋ, ਰਾਜਾਂ ਦੇ ਵੱਧ ਅਧਿਕਾਰ ਜਿਹੜੇ ਹੋਣੇ ਚਾਹੀਦੇ ਨੇ, ਉਹਦਾ ਕਾਰਨ ਕੀ ਹੈ? ਰਾਜ ਜਿਹੜੇ ਹੈਗੇ ਨੇ ਕਿਤੇ ਨਾ ਕਿਤੇ ਆਪਣੀ ਉਹਨਾਂ ਦੀ ਇੱਕ ਕਲਚਰ ਆ, ਆਪਣਾ ਸੱਭਿਆਚਾਰ ਅਲੱਗ ਆ, ਉਹਨਾਂ ਦੀ ਡਿਵੈਲਪਮੈਂਟ ਆਪਦੇ ਸੰਗ ਨਾਲ ਹੋ ਸਕਦੀ ਹੈ ਜੇਕਰ ਉਹਨਾਂ ਦੀ ਖੁਦਮੁਖਤਿਆਰੀ ਹੋਊਗੀ। ਕੀ ਪੰਜਾਬ ਜਿਹੜਾ ਇੱਕ ਇਸ ਵੇਲੇ ਉਠਾ ਰਹੇ ਨੇ ਜਿਹੜੇ ਬਾਗੀ ਨੇ ਉਹ ਵੀ ਕਿ ਪੰਜਾਬ ਨਾਲ ਧੱਕਾ ਜਿਹੜਾ ਉਹ ਦਿੱਲੀ ਕਰਦੀ ਰਹੀ ਆ, ਉਹ ਚਾਹੇ ਕਿਸੇ ਵੀ ਰੂਪ ਦੇ ਵਿੱਚ ਹੋਵੇ, ਸੈਂਟਰ ਸਰਕਾਰਾਂ ਦੇ ਵੱਲੋਂ ਹੋਵੇ, ਚਾਹੇ ਜਿਹੜੀਆਂ ਸਿਆਸੀ ਪਾਰਟੀਆਂ ਨੇ ਹੋਵੇ, ਪੰਜਾਬ ਨਾਲ ਧੱਕਾ ਹੁੰਦਾ ਰਿਹਾ ਜਾਂ ਹੋ ਰਿਹਾ? ਦੇਖੋ, ਪੰਜਾਬ ਨਾਲ ਧੱਕਾ ਜਿੱਥੇ ਫੰਡਸ ਦੀ ਵਰਤੋਂ ਆ ਜਾਂ ਦਿੱਲੀ ਜਿਹੜੀ ਸੈਂਟਰ ਸਰਕਾਰ ਆ ਉਹ ਕਿਤੇ ਨਾ ਕਿਤੇ ਧੱਕਾ ਕਰਦੀ ਰਹੀ ਹੈਗੀ ਪੰਜਾਬ ਨਾਲ। ਪਰ ਜਿਹੜੀ ਪਾਰਟੀਆਂ ਦੀ ਗੱਲ ਆ, ਪਾਰਟੀਆਂ ਧੱਕਾ, ਪਾਰਟੀ ਦੇ ਵਿੱਚ ਇੰਦਰ ਪਾਰਟੀ ਡੈਮੋਕ੍ਰੇਸੀ ਹੁੰਦੀ ਹੈ, ਜੇ ਪਾਰਟੀ ਸੈਂਟਰ ਤੋਂ ਚੱਲਦੀ ਹੈ, ਜਿਹੜੀ ਆਮ ਆਦਮੀ ਪਾਰਟੀ ਆ ਉਹ ਇਕੱਲੇ ਪੰਜਾਬ ਦੀ ਪਾਰਟੀ ਨਹੀਂ ਹੈਗੀ, ਦਿੱਲੀ ਦੀ ਪਾਰਟੀ ਆ, ਹਰਿਆਣੇ ਦੀ ਪਾਰਟੀ ਆ, ਰਾਜਸਥਾਨ ਦੀ ਪਾਰਟੀ ਆ, ਕੇਰਲਾ ਦੀ ਪਾਰਟੀ ਆ, ਗੋਆ ਦੀ ਪਾਰਟੀ ਆ, ਨੈਸ਼ਨਲ ਪਾਰਟੀ ਆ ਆਮ ਆਦਮੀ ਪਾਰਟੀ। ਮਤਲਬ ਕਿ ਜਿਹੜੀ ਜਿਵੇਂ ਮੈਂ ਤੁਹਾਨੂੰ ਪੁੱਛਿਆ ਕਿ ਜਿਹੜਾ ਦਿੱਲੀ ਦਾ ਧੱਕਾ ਹੈ ਪੰਜਾਬ ਦੀ ਮੌਜੂਦਾ ਸਥਿਤੀ ਦੇ ਵਾਸਤੇ ਕੀ ਉਹ ਜ਼ਿੰਮੇਵਾਰ ਹੈ? ਚਲੋ ਤੁਸੀਂ ਪਾਰਟੀ ਦੀ ਗੱਲ ਛੱਡ ਦਿਓ, ਸੈਂਟਰ ਦੀ, ਉਹਦੇ ਧੱਕਾ ਹੈ ਜਿਹੜੀ ਇਸ ਵੇਲੇ ਸਥਿਤੀ ਹੈ। ਦੇਖੋ, ਜਿਹੜੀ ਇਸ ਵੇਲੇ ਸਥਿਤੀ ਹੈ ਪੰਜਾਬ ਵਿੱਚ, ਕਿਸਾਨ ਦੇ ਉੱਤੇ ਕਰਜ਼ਾ ਬਹੁਤ ਜ਼ਿਆਦਾ ਗਾ, ਇਸ ਟਾਈਮ 1,00,000 ਕਰੋੜ ਦਾ ਕਿਸਾਨ ਦਾ ਕਰਜ਼ਾ ਗਾ, ਔਰ ਪੰਜਾਬ ਸਰਕਾਰ ਉੱਤੇ 2,00,000 ਕਰੋੜ ਦਾ ਕਰਜ਼ਾ ਗਾ। ਉਹ ਕਿਤੇ ਨਾ ਕਿਤੇ ਸੈਂਟਰ ਸਰਕਾਰ ਦੀਆਂ ਨੀਤੀਆਂ ਨੇ, ਔਰ ਪੰਜਾਬ ਸਰਕਾਰ ਦੀਆਂ ਵੀ ਨੀਤੀਆਂ ਰਹੀਆਂ, ਚਾਹੇ ਅਕਾਲੀ ਦਲ ਦੀ ਸਰਕਾਰ ਹੋਵੇ, ਚਾਹੇ ਬੀਜੇਪੀ ਦੀ ਸਰਕਾਰ ਹੋਵੇ, ਚਾਹੇ ਕਾਂਗਰਸ ਦੀ ਸਰਕਾਰ ਹੋਵੇ, ਇਹਨਾਂ ਨੀਤੀਆਂ ਨੇ, ਗਲਤ ਨੀਤੀਆਂ ਕਰਕੇ ਕਰਜ਼ਾ ਚੜਿਆ ਗਿਆ। ਜੀ ਮੈਂ ਸਾਹਿਬ, ਮੌਜੂਦਾ ਜਿਹੜੀ ਸਥਿਤੀ ਬਣੀ ਹੈ, ਆਪਾਂ ਲਾਸਟ ਮਿੰਟਸ ਵੱਲ ਨੂੰ ਪਹੁੰਚ ਰਹੇ ਹਾਂ, ਜਿਹੜੀ ਮੌਜੂਦਾ ਸਥਿਤੀ ਬਣੀ ਹੈ ਤੁਹਾਡੇ ਅਨੁਸਾਰ ਇਸ ਵੇਲੇ ਉਹਦਾ ਹੱਲ ਕੀ ਹੈ? ਦੇਖੋ, ਉਹਦਾ ਇੱਕੋ ਇੱਕ ਹੱਲ ਆ ਕਿ ਖਹਿਰਾ ਸਾਹਿਬ ਨੂੰ ਸਾਡੇ ਨਾਲ ਆਉਣਾ ਚਾਹੀਦਾ, ਇਕੱਠੇ ਬੈਠ ਕੇ ਪਾਰਟੀ ਦੇ ਅੰਦਰ ਗੱਲ ਕਰਨੀ ਚਾਹੀਦੀ ਹੈ, ਪਾਰਟੀ ਦੇ ਬਾਹਰ ਬਿਲਕੁਲ ਗੱਲ ਨਹੀਂ ਕਰਨੀ ਚਾਹੀਦੀ, ਅੰਦਰ ਬੈਠ ਕੇ ਮਸਲੇ ਹੱਲ ਹੋ ਜਾਣਗੇ। ਜਿਹੜੇ MLA ਉਹਨਾਂ ਦੇ ਨਾਲ ਗਏ ਨੇ, ਉਹਨਾਂ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋ? ਸਾਡੇ ਭਰਾ ਨੇ ਸਾਰੇ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਤੁਹਾਡੇ ਚੈਨਲ ਜ਼ਰੀਏ ਵੀ ਆਉਣ, ਬੈਠ ਕੇ ਆਪਾਂ ਮਸਲੇ ਹੱਲ ਕਰੀਏ, ਜੇਕਰ ਬਾਹਰ ਆਪਾਂ ਗੱਲਾਂ ਕਰਾਂਗੇ ਤਾਂ ਉਹਦੇ ਨਾਲ ਆਪਣਾ ਜਿਹੜਾ ਹੈਗਾ ਬੁਖਾਰਾ ਵਧੂਗਾ, ਘਟਦਾ ਨਹੀਂ। ਅੰਦਰ ਆਓ, ਅੰਦਰ ਬੈਠ ਕੇ ਗੱਲ ਕਰਦੇ ਹਾਂ ਆਪਾਂ ਸਾਰੇ। ਜੀ ਮਤਲਬ ਜੋ ਹਾਲਾਤ ਬਣ ਗਏ, ਤੁਹਾਨੂੰ ਲੱਗਦਾ ਹੈ ਕਿ ਜਿਹੜੀਆਂ 19 ਦੀਆਂ ਚੋਣਾਂ ਨੇ ਉਹਦੇ ਵਿੱਚ ਆਮ ਆਦਮੀ ਪਾਰਟੀ ਕੋਈ ਕਾਰਗੁਜ਼ਾਰੀ ਦਿਖਾ ਸਕੂਗੀ ਹੁਣ? ਦੇਖੋ, 2019 ਦੇ ਚੋਣਾਂ 'ਚ ਪੰਜਾਬ ਦੇ ਲੋਕਾਂ ਕੋਲ ਕੋਈ ਵਿਕਲਪ ਨਹੀਂ ਹੈਗਾ ਇਕੱਲੇ ਆਮ ਆਦਮੀ ਤੋਂ ਸਿਵਾਏ। ਉਹਦਾ ਕਾਰਨ ਕੀ ਹੈ? ਕੈਪਟਨ ਸਾਹਿਬ ਨੇ ਵੱਡੇ ਵੱਡੇ ਵਾਅਦੇ ਕੀਤੇ ਸੀ ਪੰਜਾਬ ਨੂੰ, ਇੱਕ ਵੀ ਵਾਅਦਾ ਲਾਗੂ ਨਹੀਂ ਹੋਇਆ, ਔਰ ਅਕਾਲੀ ਦਲ BJP ਬਿਲਕੁਲ ਹਾਸ਼ੀਏ 'ਤੇ ਨੇ, ਬਿਲਕੁਲ ਨਹੀਂ ਉੱਠ ਸਕੀਆਂ, ਔਰ ਪੰਜਾਬ ਦੇ ਲੋਕ ਤੁਸੀਂ ਦੇਖੋਗੇ 2019 ਵਿੱਚ ਆਮ ਆਦਮੀ ਪਾਰਟੀ ਉਹਦੀ ਬੈਸਟ ਚੋਇਸ ਆ। ਜੇ ਤੁਹਾਨੂੰ ਅਹੁਦੇ ਦੀ ਬਲੀ ਦੇਣੀ ਪਏ, ਤੁਸੀਂ ਦੇ ਦਿਓਗੇ? ਬਿਲਕੁਲ, ਮੈਂ ਰੈਡੀ ਹਾਂ। ਜੇਕਰ ਕੋਈ ਸਮਝੌਤਾ ਹੁੰਦਾ, ਜੇਕਰ ਇਕੱਠ ਹੁੰਦਾ ਹੈਗਾ, ਸਾਨੂੰ ਰਹਿਣਾ ਚਾਹੀਦਾ ਇਕੱਠਿਆਂ, ਕਿਉਂਕਿ ਅਸੀਂ ਪੰਜਾਬ ਦੀ ਗੱਲ ਕਰਨੀ ਹੈ। ਮੈਨੂੰ ਅਹੁਦਾ ਪਿਆਰਾ ਨਹੀਂ, ਮੇਰੇ ਵੱਡੇ ਭਰਾ ਖਹਿਰਾ ਸਾਹਿਬ ਕਹਿੰਦੇ ਨੇ ਵੀ 100 ਅਹੁਦਾ, ਮੈਂ ਕਹਿੰਦਾ ਮੈਨੂੰ 1 ਅਹੁਦਾ ਦਿੱਤਾ ਗਿਆ, ਮੈਂ ਉਹ ਵੀ ਕੁਰਬਾਨ ਕਰਨ ਨੂੰ ਤਿਆਰ ਹਾਂ, ਪਰ ਲੇਕਿਨ ਉਹਨੂੰ ਇੱਕ ਮੰਚ 'ਤੇ ਇਕੱਠਾ ਹੋਣਾ ਚਾਹੀਦਾ, ਪੰਜਾਬ ਦੇ ਮੁੱਦਿਆਂ 'ਤੇ ਲੜਾਈ ਲੜਨੀ ਚਾਹੀਦੀ ਹੈ, ਨਾ ਕਿ ਆਪਣੀ ਨਿੱਜੀ ਲੜਾਈ ਲੜਨੀ ਚਾਹੀਦੀ। ਜੇ ਕੱਲ੍ਹ ਨੂੰ ਤੁਹਾਡਾ ਅਹੁਦਾ ਖੋਲਿਆ ਤਾਂ ਤੁਸੀਂ 2-3 MLA ਜਾਂ 5-7 MLA ਲੈ ਕੇ ਵੱਖਰਾ ਤਾਂ ਨਹੀਂ ਬਣਾ ਲਓਗੇ? ਨੋ, ਕੋਈ ਨਹੀਂ, ਮੈਂ ਆਮ ਆਦਮੀ ਪਾਰਟੀ ਦਾ ਸੱਚਾ ਸਿਪਾਹੀ ਹਾਂ, ਰਹੂੰਗਾ। ਮੈਨੂੰ ਅੱਜ ਪਾਰਟੀ ਕਹੇ ਵੀ ਅੱਜ ਇਹ ਅਹੁਦਾ ਹੋਰ ਕਿਸੇ ਨੂੰ ਦੇਣਾਗਾ, ਮੈਂ ਤਿਆਰ ਹਾਂ, ਰੈਡੀ ਹਾਂ। ਇੱਕ ਬਹੁਤ ਵੱਡਾ ਅਹੁਦਾ ਹੈ ਜਿਹੜਾ ਕੈਬਨਿਟ ਰੈਂਕ ਜਿਹੜਾ ਜੀ ਪੰਜਾਬ ਦੇ ਵਿੱਚ ਮਿਲਦਾ। ਚੀਮਾ ਸਾਹਿਬ, ਲਾਸਟ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਚੀਜ਼ ਜਿਹੜੀ ਤੁਸੀਂ ਕਰਨੀ ਚਾਹੋ ਵੀ ਐਡੇ ਅਹੁਦੇ ਦੇ ਉੱਤੇ ਪਹੁੰਚ ਕੇ ਵੀ ਆਹ ਮੈਂ ਕਰਨਾ ਚਾਹੁੰਦਾ? ਦੇਖੋ, ਮੈਂ ਸਮੁੱਚੇ ਪੰਜਾਬੀਆਂ ਨੂੰ ਗੱਲ ਕਹਿਣੀ ਚਾਹੁੰਦਾ ਗਾ ਵੀ ਆਓ ਇਕੱਠੇ ਹੋ ਕੇ ਲੜੀਏ, ਕਿਸ ਕੰਮ ਲਈ? ਪੜ੍ਹਾਈ ਲਈ, ਹੈਲਥ ਲਈ, ਐਜੂਕੇਸ਼ਨ ਲਈ, ਪੰਜਾਬ 'ਚੋਂ ਨਸ਼ਿਆਂ ਦੇ ਖਾਤਮੇ ਲਈ, ਔਰ ਪੰਜਾਬ ਜਿਹੜੀ ਜਵਾਨੀ ਬਰਬਾਦ ਹੋ ਰਹੀ ਉਹਨੂੰ ਬਚਾਉਣ ਦੇ ਲਈ, ਪੰਜਾਬ ਜੋ ਕਿਸਾਨੀ ਬਰਬਾਦ ਹੋ ਰਹੀ ਉਹਨੂੰ ਬਚਾਉਣ ਲਈ, ਪੰਜਾਬ 'ਚ ਦਲਿਤ ਬਸੋਂ ਜਿਹੜੀ ਉਹਦੀ ਐਜੂਕੇਸ਼ਨ ਦਾ ਸਤਾਰਾ ਬਹੁਤ ਥੱਲੇ ਡਿੱਗਿਆ, ਉਹਨੂੰ ਉੱਪਰ ਚੁੱਕਣ ਲਈ ਸਾਰੇ ਇਕੱਠੇ ਹੋਈਏ। ਬਹੁਤ ਮਿਹਰਬਾਨੀ ਚੀਮਾ ਸਾਹਿਬ, ਤੁਸੀਂ ਪ੍ਰੋਗਰਾਮ ਦੇ ਵਿੱਚ ਆਏ ਔਰ ਸਵਾਲਾਂ ਦੇ ਜਵਾਬ ਜਿਹੜੇ ਸੀ ਉਹ ਦਿੱਤੇ। ਉਮੀਦ ਕਰਦੇ ਹਾਂ ਕਿ ਐਜ਼ ਏ ਵਿਰੋਧੀ ਧਿਰ ਦੇ ਨੇਤਾ ਵਜੋਂ ਤੁਸੀਂ ਰੜਕੋਗੇ ਜਿੱਥੇ ਰੜਕਣੇ ਚਾਹੀਦੇ ਆ। ਬਹੁਤ ਮਿਹਰਬਾਨੀ। ਥੈਂਕ ਯੂ, ਧੰਨਵਾਦ। ਇਹ ਸਨ ਜੀ ਹਰਪਾਲ ਸਿੰਘ ਚੀਮਾ ਜੀ, ਜਿਹੜੇ ਕਿ ਜਿਹੜੀ ਵਿਰੋਧੀ ਧਿਰ ਪੰਜਾਬ ਦੀ ਉਹਦੇ ਨੇਤਾ ਪਿਛਲੇ ਦਿਨਾਂ ਦੇ ਵਿੱਚ ਬਣੇ ਨੇ। ਇਹ ਕਹਾਣੀ ਕਿਸ ਪਾਸੇ ਵੱਲ ਨੂੰ ਜਾਂਦੀ ਹੈ, ਕਿੰਨੇ ਦਿਨ ਜਿਹੜੀ ਜੀ ਉਹ ਚੱਲਦੀ ਆ, ਰੈਪ ਅਪ ਹੁੰਦਾ ਜਾਂ ਨਹੀਂ ਹੁੰਦਾ, ਇਹ ਜਿਹੜਾ ਜੀ ਮੇਰਾ ਖਿਆਲ ਸਮਾਂ ਦੱਸੇਗਾ। ਪਰ ਪ੍ਰੋਗਰਾਮ ਜਿਹੜਾ ਜੀ ਉਹ ਰੈਪ ਅਪ ਕਰਨ ਦਾ ਸਮਾਂ ਆ ਗਿਆ। ਬਹੁਤ ਧੰਨਵਾਦ ਪ੍ਰੋਗਰਾਮ ਵੇਖਣ ਦੇ ਵਾਸਤੇ, ਔਰ ਅਗਲੇ ਹਫ਼ਤੇ ਮੇਰੀ ਤੁਹਾਡੀ ਮੁਲਾਕਾਤ